ਪੰਜਾਬੀ ਰੇਡੀਓ USA ਸੁਣ ਰਹੇ ਸਾਰੇ ਹੀ ਮਾਣਯੋਗ ਅਤੇ ਸਤਿਕਾਰਤ ਸਰੋਤਿਆਂ ਨੂੰ ਪਿਆਰ ਸਤਿਕਾਰ ਸਹਿਤ ਨਿੱਘੀ ਜਿਹੀ ਸਤਿ ਸ੍ਰੀ ਅਕਾਲ ਸਭ ਨੂੰ ਜੀਆਂ ਨੂੰ ਆਖਦੇ ਹਾਂ। ਸੋ ਦੇ ਪ੍ਰੋਗਰਾਮ ਸਾਂਝੀ ਸੱਤ ਅੱਜ ਦੇ ਅਪਡੇਟ ਫਾਰਮਿੰਗ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਸਭ ਨੂੰ ਜੀਆਂ ਨੂੰ ਆਖਦੇ ਹਾਂ। ਜਿਵੇਂ ਆਪ ਸਭ ਜਾਣਦੇ ਹਾਂ, ਪਿਛਲੇ ਲੰਮੇ ਸਮੇਂ ਤੋਂ ਆਪਾਂ ਜਿਹੜਾ ਪ੍ਰੋਗਰਾਮ ਲੈ ਕੇ ਆਉਂਦੇ ਹਾਂ ਹਰ ਮੰਗਲਵਾਰ ਨੂੰ 3 ਤੋਂ 4 ਵਜੇ ਦੇ ਵਿੱਚ, ਜਿਸ ਦੇ ਵਿੱਚ ਖੇਤੀਬਾੜੀ ਫਾਰਮਿੰਗ ਦੇ ਨਾਲ ਸੰਬੰਧਿਤ ਵੱਖ-ਵੱਖ ਗੱਲਾਂ ਬਾਤਾਂ ਜਿਹੜੀਆਂ ਉਹ ਆਪਾਂ ਕਰਦੇ ਹਾਂ। ਕਿਹੜੇ ਸੀਜ਼ਨ 'ਚ ਕੀ ਕਰਨਾ ਆ, ਕਿੱਦਾਂ ਵਿੰਟਰ ਲਈ ਪ੍ਰੀਪੇਅਰ ਕਰਨਾ ਆ, ਜਾਂ ਕੀ ਮਸਲੇ ਜਿਹੜੇ ਚੱਲ ਰਹੇ ਆ ਫਾਰਮਿੰਗ ਦੇ, ਚਾਹੇ ਪੋਲੀਟੀਕਲੀ, ਐਜੂਕੇਸ਼ਨਲ ਬੇਸ, ਉਹ ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅੱਜ ਦੇ ਇਸ ਅਪਡੇਟ ਫਾਰਮਿੰਗ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਅਸੀਂ ਗੱਲਬਾਤ ਕਰਨੀ ਆ ਖੇਤੀਬਾੜੀ ਦਾ ਇੱਕ ਅਹਿਮ ਹਿੱਸਾ ਜਿਹੜਾ ਹੈਗਾ ਆ ਇੰਸ਼ੋਰੈਂਸ ਦਾ, ਕ੍ਰੌਪ ਇੰਸ਼ੋਰੈਂਸ ਦਾ। ਕੀ ਚੀਜ਼ ਆ, ਕਦੋਂ ਸ਼ੁਰੂ ਹੋਈ, ਕਿਉਂ ਚਾਹੀਦੀ ਆ, ਕਿਹੜੀਆਂ ਚੀਜ਼ਾਂ ਇਹਦੇ 'ਚ ਕਵਰ ਹੁੰਦੀਆਂ, ਕਿਹੜੀਆਂ ਨਹੀਂ, ਕੀ ਤੁਹਾਡੀ ਅਪਰੋਚ ਹੋਣੀ ਚਾਹੀਦੀ ਉਸ ਮਾਮਲੇ ਦੇ ਵਿੱਚ, ਉਹਦੇ ਬਾਬਤ ਆਪਾਂ ਜਿਹੜੀ ਉਹ ਗੱਲਬਾਤ ਕਰਾਂਗੇ। ਅਤੇ ਮੇਰੇ ਨਾਲ ਕ੍ਰੌਪ ਇੰਸ਼ੋਰੈਂਸ ਦੇ ਬਾਰੇ ਗੱਲਬਾਤ ਕਰਨ ਦੇ ਲਈ ਜਿਹੜੇ ਕਿ ਇੱਥੇ ਲੰਮੇ ਸਮੇਂ ਤੋਂ ਕ੍ਰੌਪ ਇੰਸ਼ੋਰੈਂਸ ਦਾ ਕੰਮ ਕਰਦੇ ਆ ਰਹੇ ਨੇ, ਗੁਰਪਾਲ ਸਿੰਘ ਬਲ ਆਪਣੇ ਨਾਲ ਜੁੜ ਚੁੱਕੇ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕ੍ਰੌਪ ਇੰਸ਼ੋਰੈਂਸ ਬਾਰੇ ਹੋਰ ਜਾਣਕਾਰੀ ਜਿਹੜੀ ਉਹ ਹਾਸਿਲ ਕਰਦੇ ਹਾਂ। ਗੁਰਪਾਲ ਜੀ, ਜੀ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਥੈਂਕ ਯੂ ਭਾਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਲਿਸਨਰਸ ਨੂੰ। ਥੈਂਕ ਯੂ ਫॉर ਹੈਵਿੰਗ ਅਸ ਔਨ ਦ ਸ਼ੋ ਜੀ। ਸੋ ਪੱਗ ਵਾਲਿਆਂ ਦੇ ਨਾਲ ਆਪਾਂ ਲੰਮੇ ਸਮੇਂ ਤੋਂ ਗੱਲਬਾਤ ਕਰਦੇ ਆ ਰਹੇ, ਜਿਹੜੇ ਪੰਜਾਬੀ ਅਮਰੀਕਨ ਗਰੋਵਰਸ ਗਰੁੱਪ ਆ, ਸੋ ਉਹਨਾਂ ਨੇ ਆਪਾਂ ਨੂੰ ਗੁਰਪਾਲ ਹੋਣਾ ਦੇ ਨਾਲ ਕਨੈਕਟ ਕੀਤਾ ਆ। ਸੋ ਅੱਜ ਆਪਾਂ ਜਿਹੜੀ ਕ੍ਰੌਪ ਇੰਸ਼ੋਰੈਂਸ ਦੇ ਬਾਰੇ ਗੱਲਬਾਤ ਜਿਹੜੀ ਕਰਾਂਗੇ। ਅੱਜ ਦਾ ਜਿਹੜਾ ਮੇਨ ਫੋਕਸ ਜਿਹੜਾ ਇਸ ਪ੍ਰੋਗਰਾਮ ਦਾ ਉਹ ਹੋਣਾ ਹੈ ਵੀ ਕ੍ਰੌਪ ਇੰਸ਼ੋਰੈਂਸ ਦੇ ਪ੍ਰਤੀ ਐਜੂਕੇਸ਼ਨ, ਵੀ ਉਹਦੇ ਬਾਰੇ ਇਨਫੋਰਮੇਸ਼ਨ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਉਹ ਪਤਾ ਲੱਗੇ, ਜਿਹੜੇ ਵੀ ਇਸ ਦੇ ਖਿੱਤੇ ਦੇ ਨਾਲ ਜੁੜੇ ਹੋਏ ਆ। ਸੋ ਜਿੱਦਾਂ ਆਪਾਂ ਦੇਖਦੇ ਹਾਂ ਗੁਰਪਾਲ, ਵੀ ਇੰਸ਼ੋਰੈਂਸ ਅਮਰੀਕਾ ਦੇ ਵਿੱਚ ਬਹੁਤ ਜ਼ਰੂਰੀ ਆ। ਚਾਹੇ ਆਪਾਂ ਹੈਲਥ ਨੂੰ ਲੈ ਕੇ, ਘਰ ਦੀ ਆ, ਕਾਰ ਦੀ ਆ, ਵੀ ਸੀ ਇਟ ਐਵਰੀਵੇਅਰ ਇੰਸ਼ੋਰੈਂਸ ਹੈਗੀ ਵਾ। ਇੰਸ਼ੋਰੈਂਸ ਤੋਂ ਬਗੈਰ ਤੁਹਾਡਾ ਸਰਵਾਈਵ ਕਰਨਾ ਕਾਈਂਡ ਆਫ ਜਿਹੜਾ ਉਹ ਔਖਾ ਹੋ ਜਾਂਦਾ ਆ ਜੀ। ਸੋ ਜੇ ਤੁਸੀਂ ਸਾਨੂੰ ਫਾਰਮਰਸ ਦੇ ਪੱਖ ਤੋਂ ਜਿਹੜਾ ਉਹ ਦੱਸੋ ਵੀ ਇਹ ਜਿਹੜੀ ਕ੍ਰੌਪ ਇੰਸ਼ੋਰੈਂਸ ਇੱਕ ਤਾਂ ਕਦੋਂ ਜਿਹੜੀ ਇੱਥੇ ਇਹ ਸ਼ੁਰੂ ਹੋਈ ਤੇ ਕਿਉਂ ਜ਼ਿਆਦਾ ਇੰਨੀ ਇੰਪੋਰਟੈਂਟ ਕਿਉਂ ਆ, ਕਿਉਂ ਹੋਣੀ ਚਾਹੀਦੀ? ਐਬਸੋਲੂਟਲੀ। ਸੋ ਜਿਹੜੀ ਕ੍ਰੌਪ ਇੰਸ਼ੋਰੈਂਸ ਆ, ਇਹ ਫੈਡਰਲ ਗਵਰਨਮੈਂਟ ਨੇ ਸਟਾਰਟ ਕੀਤੀ ਸੀਗੀ 1930s ਦੇ ਵਿੱਚ। ਤੇ ਉਸ ਵੇਲੇ ਗ੍ਰੇਟ ਡਿਪਰੈਸ਼ਨ ਚੱਲ ਰਿਹਾ ਸੀਗਾ, ਆਪਣੇ ਡਸਟ ਬੋਲ ਜਿਹੜਾ ਕਹਿੰਦੇ ਆ ਉਹ ਹੋ ਰਿਹਾ ਸੀਗਾ। ਸੋ ਫਾਰਮਰਸ ਨੂੰ ਕਾਫੀ ਤੰਗੀ ਸੀਗੀ। ਸੋ ਇਹਨਾਂ ਨੇ ਇਹ ਪ੍ਰੋਗਰਾਮ ਸਟਾਰਟ ਕੀਤਾ ਉਦੋਂ ਕ੍ਰੌਪ ਇੰਸ਼ੋਰੈਂਸ ਦਾ। ਠੀਕ ਹੈ। ਤੇ ਮੇਨ ਇਸ਼ੂ ਇਹ ਸੀਗਾ ਵੀ ਜਿਹੜਾ ਫਾਰਮਰ ਆ ਵੀ ਉਹਨੇ ਅਗਲੇ ਸਾਲ ਤੱਕ ਕਿਹੜੇ ਤਰੀਕੇ ਨਾਲ ਪਹੁੰਚਣਾ ਆ ਜੇ ਕੋਈ ਇਸ਼ੂ ਹੋ ਜਾਵੇ। ਸੋ ਕ੍ਰੌਪ ਇੰਸ਼ੋਰੈਂਸ ਕਵਰ ਕਰਦੀ ਆ ਕ੍ਰੌਪ ਨੂੰ, ਐਂਡ ਇਟ ਇਜ਼ ਈਅਰ ਟੂ ਈਅਰ, ਐਂਡ ਇਟ ਕਵਰਸ ਜਿਹੜਾ ਤੁਹਾਡਾ ਕ੍ਰੌਪ ਟਰੀ ਦੇ ਆ, ਰਾਈਟ। ਸੋ ਫਸਲ ਨੂੰ ਕਵਰ ਕਰਦਾ, ਨਾਟ ਬੂਟਿਆਂ ਨੂੰ, ਨਾਟ ਪ੍ਰਾਪਰਟੀ ਨੂੰ। ਸੋ ਇਹਨਾਂ ਨੇ ਉਹ ਸਟਾਰਟ ਕੀਤਾ ਸੀਗਾ ਪ੍ਰੋਗਰਾਮ ਉਦੋਂ, ਤੇ ਫਾਰਮ ਬਿੱਲ ਜਿੱਦਾਂ ਆਉਂਦੇ ਰਹੇ ਓਵਰ ਟਾਈਮ, ਹੌਲੀ ਪ੍ਰੋਗਰਾਮ ਵਧੀਆ ਹੁੰਦਾ ਗਿਆ। ਐਂਡ ਜਿਹੜੇ ਪ੍ਰਾਈਵੇਟ ਇੰਸ਼ੋਰਰ ਸੀਗੇ, ਮੇਨ ਇਸ਼ੂ ਇਹ ਸੀਗਾ ਪ੍ਰਾਈਵੇਟ ਵਾਲਿਆਂ ਕੋਲ, ਉਹਨਾਂ ਕੋਲ ਅਫੋਰਡ ਨਹੀਂ ਸੀ ਹੋ ਸਕੇ, ਬਿਕਾਜ਼ ਦ ਰੇਟਸ ਵਰ ਸੋ ਹਾਈ। ਸੋ ਐਕਸਪੈਂਸ ਜ਼ਿਆਦਾ ਸੀਗਾ। ਸੋ 1980 ਦੇ ਵਿੱਚ ਜਦੋਂ ਫਾਰਮ ਬਿੱਲ ਪਾਸ ਕੀਤਾ ਇਹਨਾਂ ਨੇ ਅਗਲਾ, ਉਦੋਂ ਇਹਨਾਂ ਨੇ ਸਬਸਿਡੀ ਸ਼ੁਰੂ ਕਰਤੀ। ਤੇ ਸਬਸਿਡੀ ਇਸ ਰੀਜ਼ਨ ਲਈ ਸ਼ੁਰੂ ਕੀਤੀ ਸੀਗੀ ਵੀ ਅਸੀਂ ਪ੍ਰੀਮੀਅਮ ਤੁਹਾਡਾ ਬੇਸਿਕਲੀ ਪੋਰਸ਼ਨ ਪੇ ਕਰੂੰਗੇ ਗਵਰਨਮੈਂਟ ਵਾਲੇ, ਵੀ ਤੁਸੀਂ ਇੰਸ਼ੋਰੈਂਸ ਲਵੋ। ਇਨਸੈਂਟਿਵਾਈਜ਼ ਕਰਦੇ ਸੀਗੇ ਵੀ ਇੰਸ਼ੋਰੈਂਸ ਲਵੋ, ਕਿਉਂਕਿ ਵਿਦਆਊਟ ਇੰਸ਼ੋਰੈਂਸ ਜੇ ਆਪਣਾ ਲੈਟਸ ਸੇ ਫਰੀਜ਼ ਹੁੰਦੀ ਆ ਤੇ ਕ੍ਰੌਪ ਜ਼ਿਆਦਾ ਡੈਮੇਜ ਹੋ ਜਾਂਦਾ, ਤੁਹਾਡੇ ਐਕਸਪੈਂਸਿਸ ਆ, ਤੁਹਾਡੀ ਲੈਂਡ ਦੀ ਪੇਮੈਂਟ ਆ, ਵੀ ਤੁਸੀਂ possibly ਅਗਲੇ ਸਾਲ ਨਹੀਂ ਫਾਰਮ ਕਰ ਸਕਦੇ। ਸੋ ਜੇ ਆਪਾਂ ਅਗਲੇ ਸਾਲ ਤੱਕ ਨਹੀਂ ਪਹੁੰਚ ਸਕਦੇ, then that's a big issue all the way consumer ਤੱਕ ਵੀ। Because if we look at the big picture, let's say there's a catastrophic event and we wipe out across the board. Not only is it going to wipe out that crop, but it's going to wipe out farmers and lots of farmers that can't bounce back out of business ਹੋ ਸਕਦੇ ਆ, right? So ਇਹਨਾਂ ਨੇ ਸਬਸਿਡੀ ਸ਼ੁਰੂ ਕਰਤੀ, ਵੀ ਇਨਸੈਂਟਿਵ ਸੀਗਾ ਫਾਰਮਰਸ ਵਾਸਤੇ ਵੀ ਤੁਸੀਂ ਆਪਣੀ ਕਵਰੇਜ ਲਵੋ, ਕੋਸ਼ਿਸ਼ ਅਸੀਂ ਦਿੰਦੇ ਆ, ਕੋਸ਼ਿਸ਼ ਤੁਸੀਂ ਜਿਹੜਾ ਬਿਲਕੁਲ ਐਗਜ਼ੈਕਟਲੀ। ਸੋ ਓਵਰ ਦ ਈਅਰਸ ਹੌਲੀ ਤੱਕ 2018 ਲਾਸਟ ਫਾਰਮ ਬਿੱਲ ਜਿਹੜਾ ਸੀਗਾ, ਇਹ ਪ੍ਰੋਗਰਾਮ ਵਧੀਆ ਤੋਂ ਵਧੀਆ ਕਰਦੇ ਰਹੇ, ਨਵੀਆਂ ਵੈਰਾਈਟੀਆਂ ਇਨਕਲੂਡ ਕਰਦੇ ਰਹੇ, ਡਿਫਰੈਂਟ ਕਾਉਂਟੀਜ਼ ਦੇ ਵਿੱਚ ਪ੍ਰੋਗਰਾਮ ਆ ਗਿਆ, ਥਿੰਗਸ ਆਫ ਦੈਟ ਨੇਚਰ।
ਸੋ ਜਸਟ ਲਾਈਕ ਜਿੱਦਾਂ ਤੁਸੀਂ ਕਹਿ ਰਹੇ ਸੀ, ਜਿੱਦਾਂ ਆਪਣੀ ਹੈਲਥ ਇੰਸ਼ੋਰੈਂਸ ਆ, ਸੇਮ ਕਾਨਸੈਪਟ ਆ, ਤੁਸੀਂ ਪ੍ਰਾਪਰਟੀ ਕਵਰੇਜ ਲੈਂਦੇ ਆ, ਇਹ ਤੁਹਾਡੀ ਕ੍ਰਾਪ ਨੂੰ ਕਵਰ ਕਰਦੇ ਆ। ਠੀਕ ਹੈ। ਸੋ ਇਹ ਜਿਹੜੀ ਕ੍ਰੌਪ ਇੰਸ਼ੋਰੈਂਸ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਵੀ, ਸੋ ਇਹ ਸਿਰਫ ਪ੍ਰੋਡਕਸ਼ਨ ਦੇ ਉੱਤੇ ਆ ਵੀ ਕਿੰਨੀ ਫਸਲ ਹੁੰਦੀ ਆ, ਲਾਈਕ ਵਾਟ ਕਾਈਂਡ ਆਫ ਕ੍ਰੌਪ ਇੰਸ਼ੋਰੈਂਸ ਹੋਰ ਵੀ ਕਈ ਤਰ੍ਹਾਂ ਦੀਆਂ ਹੁੰਦੀਆਂ ਜਾਂ ਕਿੱਦਾਂ ਆ? ਯਾ, ਸੋ ਡਿਫਰੈਂਟ ਪ੍ਰੋਗਰਾਮਸ ਹੈਗੇ ਆ ਕ੍ਰੌਪ ਇੰਸ਼ੋਰੈਂਸ ਵੱਲੋਂ, ਪਰ ਮੇਨ ਪ੍ਰੋਗਰਾਮ ਜਿਹੜਾ ਫੈਡਰਲ ਗਵਰਨਮੈਂਟ ਦਾ ਆ ਉਹਨੂੰ ਕਹਿੰਦੇ MPCI। M ਦਾ ਮਤਲਬ ਮਲਟੀਪਲ, P ਦਾ ਮਤਲਬ ਪੈਰੋਲ, ਮਲਟੀਪਲ ਪੈਰੋਲ ਕ੍ਰੌਪ ਇੰਸ਼ੋਰੈਂਸ। ਸੋ ਡਿਫਰੈਂਟ ਤਰ੍ਹਾਂ ਦੇ ਡੈਮੇਜ ਨੂੰ ਇਹ ਕਵਰ ਕਰਦੀ ਪਾਲਿਸੀ। ਓਕੇ। ਐਂਡ ਦੇ ਆਰ ਆਲ ਨੈਚੁਰਲ ਰਿਲੇਟਡ ਡੈਮੇजेस। ਸੋ ਵੈਦਰ ਪੈਰੋਲਸ, ਤੁਹਾਡੀ ਫਰਾਸਟ ਹੋ ਗਈ, ਤੁਹਾਡੇ ਗਲੇ ਪੈ ਗਏ ਆ, ਮੀਂਹ ਜ਼ਿਆਦਾ ਪੈ ਗਿਆ ਆ, ਹੀਟ ਡੈਮੇਜ ਹੋ ਗਈ ਆ, ਸੋਕਾ ਆ ਗਿਆ, ਰਾਈਟ, ਐਗਜ਼ੈਕਟਲੀ। ਸੋ ਡਿਫਰੈਂਟ ਤਰ੍ਹਾਂ ਦੀ ਜਿਹੜੀ ਆਪਣੀ ਵੈਦਰ ਇਵੈਂਟਸ ਹੋ ਸਕਦੀਆਂ ਆ, ਉਹਨਾਂ ਨੂੰ ਕਵਰੇਜ ਇਹ ਦਿੰਦੇ ਆ। ਐਂਡ ਇਹ ਪ੍ਰੋਡਕਸ਼ਨ ਬੇਸਡ ਪ੍ਰੋਗਰਾਮ ਆ, ਤੇ ਪ੍ਰੋਡਕਸ਼ਨ ਚੱਲਦੀ ਆ ਤੁਹਾਡੀ ਹਿਸਟੋਰੀਕਲ ਐਵਰੇਜ ਦੇ ਬੇਸ ਤੇ। ਕਿੰਨੇ ਸਾਲ ਦੀ ਦੇਖਦੇ ਹੋ ਪਿਛਲੀ? ਇਹ 10 year ਪ੍ਰੋਗਰਾਮ ਆ। ਓਕੇ। ਤੇ ਜੇ ਤੁਹਾਡੇ ਕੋਲ 4 year ਮਿਨੀਮਮ ਰਿਕੁਆਇਰਮੈਂਟ ਹੁੰਦਾ ਇਹਨਾਂ ਦਾ, ਤੇ ਜਦੋਂ 4 year ਨਹੀਂ ਹੁੰਦੇ ਆਪਣੇ, ਲੈਟਸ ਸੇ ਯੂ ਆਰ ਬ੍ਰੈਂਡ ਨਿਊ ਫਾਰਮਰ, ਜਾਂ ਆਪਣਾ orchard old enough ਹੋ ਰਿਹਾ ਆ ਕਵਰੇਜ ਲੈਣ ਵਾਸਤੇ, ਫਿਰ ਇਹ ਤੁਹਾਡੀ ਕਾਉਂਟੀ ਦੀ ਐਵਰੇਜ ਵਿੱਚ ਪਾ ਦਿੰਦੇ ਆ, ਉੱਥੇ ਤੱਕ ਪਹੁੰਚਣ ਉਹਨਾਂ ਦੇ ਹਿਸਾਬ ਨਾਲ। ਰਾਈਟ, ਐਗਜ਼ੈਕਟਲੀ। ਸੋ ਜਸਟ ਅ ਕੁਇਕ ਐਗਜ਼ਾਮਪਲ, ਜੇ ਆਪਾਂ ਆਲਮੰਡ ਗਰੋਵਰ ਆ ਤੇ ਆਪਣੀ 3000 ਪਾਉਂਡ ਐਵਰੇਜ ਆ, ਉਹਦਾ ਆਪਾਂ ਇੱਕ ਹਿੱਸਾ ਲੈਣਾ ਆ ਕਵਰੇਜ ਵੱਲੋਂ, ਵੱਧ ਤੋਂ ਵੱਧ 85% ਤੱਕ ਕਵਰੇਜ ਹੋ ਸਕਦੀ। ਓਕੇ। ਸਟਾਰਟ ਹੁੰਦੀ 50% ਤੋਂ। ਓਕੇ, ਮਿਨੀਮਮ 50 ਆ। ਸੋ ਐਵਰੀ ਗਰੋਵਰ, ਐਵਰੀ ਫਾਰਮਰ, ਉਹਨਾਂ ਦਾ ਆਪਰੇਸ਼ਨ ਡਿਫਰੈਂਟ ਹੁੰਦਾ ਆ, ਰਿਸਕ ਉਹ ਡਿਫਰੈਂਟ ਅਬਜ਼ੋਰਬ ਕਰ ਸਕਦੇ ਆ। ਸੋ ਇਸ ਰੀਜ਼ਨ ਲਈ it's a broad spectrum as far as 50 to 85, ਤੇ 5% increment ਚ ਵੱਧਦੀ ਆ ਇਹ। So 50 ਤੋਂ 55 ਤੋਂ 60 65, so on so forth. So obviously the higher you get, only expensive ਵੀ coverage premium ਵੱਧਦਾ, right? So back to the example, ਜੇ ਆਪਾਂ 3000 pound production ਆ ਆਪਣੀ average, ਤੇ ਆਪਾਂ elect ਕਰਦੇ ਆ ਵੀ 70% coverage ਲੈ ਲਈਏ, ਉਹ 70% ਦੀ basically guarantee ਹੋ ਜਾਂਦੀ ਆਪਣੀ 2100 pound। ਓਕੇ। So insurance company ਨੇ ਤੁਹਾਨੂੰ 2100 pound guarantee ਦੇਣੀ ਆ। ਠੀਕ ਹੈ। ਸੋ ਜੇ ਲਾ ਲਓ ਵੀ ਇਸ ਸਾਲ ਕੋਰਾ ਪਿਆ ਸੀਗਾ ਕਾਫੀ, ਰਾਈਟ, ਐਂਡ ਦੇयर ਵਾਸ ਡੈਮੇਜ, ਸਟੇਟ ਵਾਈਡ ਡੈਮੇਜ ਸੀਗਾ, ਪਰ ਜਿੱਦਾਂ ਨਾਰਥਰਨ ਕੈਲੀਫੋਰਨੀਆ ਚ ਸੀਗਾ, we haven't seen that in a long time। ਉੱਥੇ ਜ਼ਿਆਦਾ ਸੀਗਾ। ਐਂਡ ਇੰਸ਼ੋਰੈਂਸ ਵੱਲੋਂ, I mean, ਹੁਣ ਚਲੋ ਪ੍ਰੋਡਕਸ਼ਨ ਆ ਰਹੀ ਆ, ਨੰਬਰ ਆ ਰਹੇ ਆ, ਸੋ ਕਲੇਮਸ ਪੇ ਹੋਣੇ ਆ, but there was orchards this year that had 500 pounds or 200 pounds. That's it. Grower sige jede walk away kar gaye because you can't spend time and money farming it if it's 200 pounds an acre. So in this situation, insurance obviously helps, but back to that same example, 2100 pound guarantee a la lo vi apna 1500 pound production hogi because of frost damage. So ਜਿਹੜਾ ਉਹ 600 ਪਾਉਂਡ ਗੈਪ ਆ, ਉਹ ਇੰਸ਼ੋਰੈਂਸ ਨੇ ਕਵਰ ਕਰ ਲੈਣਾ ਆ, ਤੇ ਇੰਸ਼ੋਰੈਂਸ ਵਾਲੇ ਪ੍ਰਾਈਸ ਵੀ ਸੈੱਟ ਕਰਦੇ ਆ। ਇਟਸ ਆਲ ਗਵਰਨਮੈਂਟ ਰੈਗੂਲੇਟਡ, ਗਵਰਨਮੈਂਟ ਆਪਰੇਟਡ। ਠੀਕ ਹੈ। 90% ਪਾਲਿਸੀਜ਼ ਜਿਹੜੀਆਂ ਵਿਕਦੀਆਂ ਉਹ MPCI ਆ, ਮੀਨਿੰਗ ਫੈਡਰਲ ਪਾਲਿਸੀਜ਼, ਤੇ ਸਬਸਿਡਾਈਜ਼ਡ ਪਾਲਿਸੀਜ਼ ਆ। ਸੋ 70% ਦੇ ਬੇਸ ਤੇ ਤਕਰੀਬਨ ਲਾ ਲਓ ਐਗਜ਼ਾਮਪਲ ਵੀ 50% ਪ੍ਰੀਮੀਅਮ ਹੁੰਦਾ, 50 ਫਾਰਮਰ ਦਾ ਤੇ 50 ਸਬਸਿਡੀ ਹੁੰਦੀ। ਠੀਕ ਹੈ। ਜੇ ਉਹ ਪ੍ਰਾਈਵੇਟ ਮਾਰਕੀਟ ਤੇ ਹੋਵੇ ਤੇ ਤੁਸੀਂ ਬੇਸਿਕਲੀ ਉਹ 100% ਤੁਹਾਨੂੰ ਸਾਰੇ ਦਾ ਸਾਰਾ ਆਪ ਦੇਣਾ ਪੈਣਾ। ਸੋ ਇਹ ਡਿਫਰੈਂਸ ਆ ਖਾਸ। ਸੋ ਗੁਰਪਾਲ, ਜੇ ਆਪਾਂ ਗੱਲ ਕਰੀਏ ਲਾਈਕ 1930s ਚ, ਤੁਸੀਂ ਕਹਿੰਦੇ ਵੀ ਜਦੋਂ ਕ੍ਰੌਪ ਇੰਸ਼ੋਰੈਂਸ ਦਾ ਇਹ ਸਾਹਮਣੇ ਆਇਆ, ਰਾਈਟ, ਉਸ ਤੋਂ ਪਹਿਲਾਂ ਫਿਰ ਕੁਦਰਤ ਦੇ ਉੱਤੇ, ਰੱਬ ਦੇ ਉੱਤੇ ਹੀ ਸੀਗਾ ਵੀ ਜੇ ਹੋ ਗਈ ਫਸਲ ਤਾਂ ਹੋ ਗਈ, ਜੇ ਕੋਈ ਆ ਗਈ ਬਿਮਾਰੀ ਪੈ ਗਈ ਜਾਂ ਕੋਈ ਵੈਦਰ ਨੁਕਸਾਨ ਹੋ ਗਿਆ, ਤਾਂ ਕਿਸਾਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਸੀ। ਯਾ, ਆਈ ਥਿੰਕ ਪ੍ਰਾਈਵੇਟ ਸ਼ਾਇਦ ਹੋਵੇ ਕੋਈ ਪ੍ਰੋਗਰਾਮ, ਐਂਡ ਆਈ ਥਿੰਕ ਅਫੋਰਡੇਬਲ ਨਹੀਂ ਸੀਗੇ ਐਟ ਸਮ ਪੁਆਇੰਟ, ਐਂਡ ਦੈਟਸ ਜਦੋਂ ਇਹ ਇਨਵੋਲਵ ਹੋਏ ਫੈਡਰਲ FCIC ਵਾਲੇ, ਫੈਡਰਲ ਕ੍ਰੌਪ ਇੰਸ਼ੋਰੈਂਸ ਕਮਿਸ਼ਨ। ਠੀਕ ਹੈ। ਇਹ ਬੇਸਿਕਲੀ ਗਵਰਨਮੈਂਟ ਓਨਡ ਐਂਟੀਟੀ ਆ, ਲਾ ਲਓ USDA ਵਾਲੇ, ਤੇ ਵਿੱਚ ਜਿੱਦਾਂ RMA ਆ, ਰਿਸਕ ਮੈਨੇਜਮੈਂਟ ਏਜੰਸੀ, ਉਹ ਆਪਰੇਟ ਕਰਦੇ ਸਾਰੇ ਪ੍ਰੋਗਰਾਮ ਨੂੰ। ਠੀਕ ਹੈ। ਉਹ ਬੇਸਿਕਲੀ ਮੁੜ ਕੇ ਇਹਨਾਂ ਨੇ ਫਿਰ ਹੌਲੀ ਹੌਲੀ ਪ੍ਰਾਈਵੇਟ ਸੈਕਟਰ ਨੂੰ ਦੇਤੀ ਉਹ। ਸੋ ਜਿੱਦਾਂ ਹੁਣ ਅਸੀਂ ਆ, ਪ੍ਰਾਈਵੇਟ ਸੈਕਟਰ ਨੂੰ ਉਹਨਾਂ ਨੇ ਦੇਤੀ ਰਿਸਪੌਂਸਿਬਿਲਿਟੀ ਇਹ ਪ੍ਰੋਡਕਟ ਸੈਲ ਕਰਨ ਦੀ। ਸੋ ਬ੍ਰੋਕਰੇਜ ਕਾਈਂਡ ਆਫ ਤੁਸੀਂ। Exactly right. So we take the insurance essentially from them and give it to the farmer. So ਇਹ ਜਿਹੜੀ ਇੰਸ਼ੋਰੈਂਸ ਪਰ ਜਿਹੜੀ ਦਿੱਤੀ ਜਾਂਦੀ ਹੈ, ਲਾਈਕ ਫੈਡਰਲ ਦੀ ਹੀ ਜਿਹੜੀ ਹੈ, ਉਹਦੀ ਗਾਰੰਟੀ ਦੇ ਅੰਡਰ। Yeah, it's federally backed.
federally backed Right. ਹੈ ਵੀ ਇਹਦੇ ਵਿੱਚ ਇਹ ਨਹੀਂ ਆ ਵੀ ਕੋਈ ਮਸਲਾ ਨਹੀਂ ਆ if your claim is right you gonna get it It's black and white. And you know, policy actually ਜਿੱਦਾਂ ਹੁਣ ਸਮਾਂ ਬਦਲਦਾ ਜਾਂਦਾ ਆ, it's becoming more critical ਵੀ ਜਿੰਨਾ ਤੁਹਾਡਾ ਸਾਰਾ ਕੁਝ organized ਹੋਵੇ ਤੇ ਸਹੀ ਹੋਵੇ, confusion ਘੱਟ ਹੋਵੇ। So agent ਦੀ responsibility ਆ ਅਸਲ 'ਚ to make sure ਵੀ ਸਹੀ ਤਰੀਕੇ ਨਾਲ policy ਲਿਖੀ ਗਈ ਆ, coverage ਮਿਲ ਗਈ ਆ, ਕਿਉਂਕਿ claim ਵੇਲੇ you want to take care of the farmer। And ਜਦੋਂ ਫਿਰ ਉਹ involved ਆ, then there's questions and you know, claim process। ਸੋ ਫੈਡਰਲ ਤੋਂ ਇਲਾਵਾ ਕੀ ਸਟੇਟ ਦੇ ਵੀ ਆਪਣੇ ਕੁਝ ਇੰਸ਼ੋਰੈਂਸ ਇਹਨਾਂ ਦੇ ਵੀ ਕੋਈ ਪ੍ਰੋਗਰਾਮਸ ਹੁੰਦੇ ਆ? ਹਾਂਜੀ, ਸੋ ਪ੍ਰਾਈਵੇਟ ਪ੍ਰੋਗਰਾਮ ਵੀ ਹੈਗੇ ਆ। ਯੂਜੂਅਲੀ ਇਹ ਦੋਨੇ ਹੀ ਪ੍ਰੋਗਰਾਮ ਇੱਕ ਦੂਜੇ ਦੇ ਨਾਲ ਵਰਕ ਹੁੰਦੇ ਆ। ਠੀਕ ਹੈ। ਸੋ ਐਗਜ਼ਾਮਪਲ ਆ ਜਿੱਦਾਂ ਹੁਣ ਆਲਮੰਡਸ ਆ, ਬਦਾਮ ਆ, 2023 ਲਈ ਗਵਰਨਮੈਂਟ ਨੇ ਆਲਰੇਡੀ ਪ੍ਰਾਈਸ ਕੱਢ ਲਿਆ $2 ਇੰਸ਼ੋਰੈਂਸ ਪ੍ਰਾਈਸ। ਠੀਕ ਹੈ। ਸੋ ਭਾਜੀ ਜਸਟ ਟੂ ਗੋ ਬੈਕ ਟੂ ਦੈਟ ਐਗਜ਼ਾਮਪਲ, ਉਹ ਜਿਹੜਾ 600 ਪਾਉਂਡ ਆਪਣਾ ਘਟਿਆ ਸੀਗਾ, ਉਹਨਾਂ ਨੇ $2 ਪਾਉਂਡ ਮਗਰ ਦੇਣਾ ਕਲੇਮ ਲਈ। ਓਕੇ, ਠੀਕ ਹੈ, ਰਾਈਟ, ਅਕ੍ਰੋਸ ਦ ਫੀਲਡ, ਰਾਈਟ, ਐਗਜ਼ੈਕਟਲੀ। ਸੋ ਜਿਹੜੀ ਪ੍ਰਾਈਵੇਟ ਪਾਲਿਸੀ ਹੈ ਇਹਦੇ ਨਾਲ ਪ੍ਰਾਈਵੇਟ ਬਦਾਮਾਂ ਲਈ ਸਿਰਫ ਇਹੀ ਆ ਵੀ ਤੁਸੀਂ ਪ੍ਰਾਈਸ ਦਾ ਗੈਪ ਕਰ ਲਓ ਵਿੱਚ। ਠੀਕ ਹੈ। ਸੋ ਲਾ ਲਓ ਵੀ ਚਲੋ ਮਾਰਕੀਟ ਇਸ ਵੇਲੇ ਇੱਥੇ ਨਹੀਂ ਗਾ, ਪਰ ਲੈਟਸ ਸੇ ਮਾਰਕੀਟ 2.75 ਤੇ ਹੋਵੇ, ਫਿਰ ਗਰੋਵਰ ਕੋਲ ਆਪਸ਼ਨ ਆ ਵੀ $2 ਗਵਰਨਮੈਂਟ ਦੀ ਪ੍ਰਾਈਸ ਲੈ ਲਈਏ ਤੇ 50 ਸੈਂਟ ਆਪਾਂ ਪ੍ਰਾਈਵੇਟ ਦੀ ਪਾਲਿਸੀ ਲੈ ਲੈਂਦੇ, $2.5 ਤੱਕ ਆਪਾਂ ਕਵਰੇਜ ਲੈ ਲਾਂਗੇ। ਤੁਸੀਂ ਨਾਲੇ ਆਪਣੇ ਐਕਸਪੈਂਸ ਵੀ ਦੇਖਣੇ ਆ, ਐਗਜ਼ੈਕਟਲੀ, ਕਾਸਟ ਆਫ ਮਨੀ ਵੀ ਦੇਖਣੀ ਆ, ਰਾਈਟ। ਸੋ ਬੈਕ ਟੂ ਸਕੁਅਰ 1 ਵੀ ਤੁਹਾਨੂੰ ਨੈਕਸਟ ਈਅਰ ਪਹੁੰਚਾਉਣ ਤੱਕ ਸਿਸਟਮ ਇਹ ਬਣਿਆ। ਸੋ ਜਿਹੜੀ ਫੈਡਰਲੀ ਬੈਕਡ ਜਿਹੜੀਆਂ ਇੰਸ਼ੋਰੈਂਸਸ ਆ, ਸੋ ਕੀ ਆਲ ਅਕ੍ਰੋਸ ਕਾਉਂਟੀਜ਼ ਇਹਨਾਂ ਦੇ ਜਿਹੜੇ ਫਿਰ ਪ੍ਰੀਮੀਅਮਸ ਵਗੈਰਾ ਆ ਉਹ ਸੇਮ ਹੁੰਦੇ ਆ ਜਾਂ ਇਟ ਵੇਰੀਜ਼ ਅਕੋਰਡਿੰਗ ਟੂ ਵੀ ਕਿੱਥੇ ਕਿੰਨੀ ਐਵਰੇਜਸ ਜਿਹੜੀਆਂ ਚੱਲ ਰਹੀਆਂ ਉਹਦੇ ਹਿਸਾਬ ਨਾਲ? ਯੂ ਨੋ, ਗੁੱਡ ਕੁਐਸਚਨ। ਸੋ ਜਿਹੜੇ ਪ੍ਰੀਮੀਅਮਸ ਆ, federally backed premium is identical across the board. Okay. So ਇਹਨਾਂ ਦੇ rates ਜਿਹੜੇ ਆ ਉਹ set ਆ, but they're also county based, crop based, risk based। ਠੀਕ ਹੈ। ਤੇ ਪ੍ਰੀਮੀਅਮਸ ਜਿਹੜੇ ਆ ਇਹਨਾਂ ਦੇ ਇਹ ਵੀ ਆਈਡੈਂਟੀਕਲ ਹੋ ਸਕਦੇ ਆ, ਭਾਵੇਂ ਮੈਂ ਇੰਸ਼ੋਰੈਂਸ ਸੈਲ ਕਰਦਾ ਆ, ਤੁਸੀਂ ਸੈਲ ਕਰਦੇ ਆ, ਫਾਰਮਰ ਨੂੰ ਬੇਸਿਕਲੀ ਸੇਮ policy ਮਿਲਣੀ ਆ, same rate ਮਿਲਣੇ ਆ। Okay. I can't charge more than you, you can't charge more than me। ਇਹ set in stones rate ਆ। Okay. ਜਿਹੜੇ private ਆ ਉਹ 'ਚ ਥੋੜੀ ਜਿਹੀ variable ਹੋ ਸਕਦੀ ਕਿਉਂਕਿ they're not federally subsidized। Right। ਤੇ rates ਜਿੰਨੀ ਤੁਹਾਡੀ higher coverage ਆ, obviously ਉਨੀ ਤੁਹਾਡੀ premium higher ਆ, except in almonds। Almonds ਇੱਕ program ਆ, ਉਹਨੂੰ continuous rating ਸੱਦਦੇ ਆ। Okay। And ਉਹਦਾ ਬੇਸਿਕਲੀ ਸੈਟਅਪ ਇਹ ਹੁੰਦਾ ਆ ਵੀ ਜਿੰਨੀ ਤੁਹਾਡੀ ਹਾਇਰ ਐਵਰੇਜ ਆ ਰਹੀ ਆ, ਇਹ ਰਿਸਕ ਅਸੈਸਮੈਂਟ ਉਹਨਾਂ ਤੁਹਾਡਾ ਘਟ ਰਿਹਾ ਆ, ਵੀ ਉਹ ਕਹਿ ਰਹੇ ਵੀ ਔਰਚਰਡ ਤੁਹਾਡਾ ਗੁੱਡ ਆ। ਸੋ ਤੁਹਾਡੀ ਰੇਟਸ ਜਿਹੜੇ ਆ ਉਹ ਰਿਵਰਸ ਆ almost up to a certain point। So the higher or the better producer you are, the less you might pay premium up to a certain point। Right। Yeah. So yes, back to your question, they are the same across the board, but the rates change by county, by location, by risk factors। Right। Colder areas versus warmer areas, things like that। Okay। So ਇੱਕ ਜਿਹੜਾ ਨਵਾਂ ਕਿਸਾਨ, ਜਿੱਦਾਂ ਤੁਸੀਂ ਸ਼ੁਰੂ 'ਚ ਵੀ ਗੱਲ ਕੀਤੀ ਸੀ, ਕੋਈ ਮੰਨ ਲਓ ਅਜੇ ਆ ਰਿਹਾ ਹੈ ਫਾਰਮਿੰਗ ਦੇ ਵਿੱਚ, ਉਹਨੇ ਪਹਿਲੀ ਵਾਰੀ ਕ੍ਰੌਪ ਇੰਸ਼ੋਰੈਂਸ ਲੈਣੀ ਹੈ, what are the points ਜਿਹੜੇ ਉਹਨੂੰ ਧਿਆਨ ਰੱਖਣ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ? Well, you know, steps ਹੁੰਦੇ ਆ, ਰਾਈਟ। ਸੋ ਪਾਲਿਸੀ ਲੈਣ ਤੋਂ ਪਹਿਲਾਂ ਜਿੱਦਾਂ ਹੁਣ ਆਪਣਾ ਫਾਰਮ ਸਰਵਿਸ ਏਜੰਸੀ ਆਫਿਸ ਆ, ਉਹਨਾਂ ਥਾਣੀ ਤੁਹਾਨੂੰ ਜਾਣਾ ਪੈਂਦਾ ਆ, ਤੁਸੀਂ ਆਪਣਾ ਟੈਕਸ ਆਈਡੀ ਐਨਰੋਲ ਕਰਦੇ ਆ, ਉਹਦੇ ਨਾਲ ਬੇਸਿਕਲੀ ਇਹ ਸਾਰਾ ਇਨਰ ਨੈਟਵਰਕ ਆ ਸਮਝ ਲਓ, ਉਹਨਾਂ ਨੂੰ ਵੀ ਪਤਾ ਲੱਗਦਾ ਵੀ ਸਬਸਿਡੀ ਕਿੱਥੇ ਜਾ ਰਹੀ ਆ ਸਾਡੀ, ਰਾਈਟ। ਐਂਡ ਇਟਸ ਆਲ ਇੰਟਰਕਨੈਕਟਡ। ਠੀਕ ਹੈ। ਸੋ ਏਜੰਟ ਜਿਹੜਾ ਆ ਤੁਹਾਡਾ, ਉਹਨਾਂ ਦੀ ਰਿਸਪੌਂਸਿਬਿਲਿਟੀ ਆ ਟੂ ਬੇਸਿਕਲੀ ਟੇਕ ਕੇਅਰ ਆਫ ਇਟ। ਠੀਕ ਹੈ। ਐਂਡ ਸਟਾਰਟਿੰਗ ਸਟੈਪਸ ਤੇ ਇਹੀ ਆ, ਜਿੱਦਾਂ ਹੁਣ ਹਰ ਇੱਕ ਕ੍ਰਾਪ ਦੇ ਡਿਫਰੈਂਟ ਕ੍ਰਾਈਟੇਰੀਆ ਆ। ਹੁਣ ਬਦਾਮਾਂ ਦੀ ਆਪਾਂ ਗੱਲ ਕਰ ਰਹੇ ਆ, ਬਦਾਮ ਤੁਹਾਡੇ 6 ਸਾਲ ਦੇ ਜਦੋਂ ਹੋ ਜਾਂਦੇ ਓਲਡ ਇਨਫ ਆ ਇੰਸ਼ੋਰੈਂਸ ਲਈ। ਓਕੇ। ਸੋ ਇਹ ਸਮਝਦੇ ਵੀ 6th ਲੀਫ ਫੁੱਲੀ ਮੈਚੁਰ ਔਰਚਰਡ ਆ। ਠੀਕ ਹੈ। ਤੁਸੀਂ 5th ਲੀਫ ਅਪਲਾਈ ਕਰ ਸਕਦੇ ਆ ਕਵਰੇਜ ਲਈ, ਬਟ ਆਟੋਮੈਟਿਕਲੀ ਤੁਹਾਨੂੰ 6th ਲੀਫ ਤੇ ਮਿਲ ਸਕਦੀ ਆ। ਸੋ ਇਹਨਾਂ ਦੇ ਸਿਸਟਮਸ ਸੈਟਅਪ ਆ ਬੇਸਡ ਔਨ ਦ ਕ੍ਰਾਪ, ਕਦੋਂ ਸਮਝਦੇ ਵੀ ਫੁੱਲ ਆ। ਗ੍ਰੇਪਸ ਆ 4 years old, pistachio 10 years old ਸਮਝਦੇ ਆ, citrus 6 years old,
varies like that. Tree ਸੋ ਫਿਰ fruit ਇਹਦਾ ਮਤਲਬ ਜਿੱਦਾਂ 5th ਲੀਵ 4th ਲੀਵ ਜਾਂ ਉਸ ਤੋਂ ਪਹਿਲਾਂ ਫਿਰ ਉਹਨਾਂ ਦੀ ਇੰਸ਼ੋਰੈਂਸ ਨਹੀਂ ਹੁੰਦੀ ਇੰਸ਼ੋਰੈਂਸ ਨਹੀਂ ਹੁੰਦੀ। ਹੁਣ ਇਹ ਪ੍ਰੋਗਰਾਮ ਨਵੇਂ ਕੱਢ ਰਹੇ ਆ। ਲਾਸਟ ਈਅਰ ਇਹਨਾਂ ਨੇ ਕੱਢਿਆ ਸੀਗਾ ਸੰਤਰਿਆਂ ਵਾਸਤੇ ਬੇਬੀ ਟਰੀ ਪ੍ਰੋਗਰਾਮ। ਓਕੇ। ਸੋ ਜਦੋਂ ਤੁਸੀਂ ਟਰੀ ਨਵੇਂ ਲਾਉਣੇ ਆ ਪਹਿਲੇ ਸਾਲ ਜਦੋਂ ਵਿੰਟਰ ਆ ਤੁਸੀਂ ਕਵਰੇਜ ਲੈ ਸਕਦੇ ਆ ਟਰੀਜ਼ ਲਈ। ਠੀਕ ਹੈ। just to protect the tree, just to protect because they're baby trees, so zyada kora pe gaya and it can be trees are expensive yeah now. Exactly right. So baby tree coverage vi daya different program kadde, but jada federally backed program as far as production base oh criteria tanu age group ਦੇ ਹਿਸਾਬ ਨਾਲ ਚੱਲਣਾ। ਸੋ ਕੀ ਕੁਝ ਅਜਿਹੀਆਂ ਗੁਰਪਾਲ ਕ੍ਰੌਪਸ ਵੀ ਆ ਜਿਹੜੀਆਂ ਕਵਰ ਨਹੀਂ ਹੁੰਦੀਆਂ ਜਾਂ ਲਾਈਕ ਯੂ ਗਾਇਜ਼ ਬੇਸਿਕਲੀ ਫੈਡਰਲੀ ਸਾਰੀਆਂ ਕ੍ਰੌਪਸ ਨੂੰ ਕਵਰ ਕੀਤਾ ਜਾਂਦਾ ਹੈ? ਮੋਸਟ ਆਫ ਦ perennial crops ਜਿਹੜੇ ਆਪਣੇ ਕੈਲੀਫੋਰਨੀਆ ਚ ਆ that you can think of coverage ਹੈਗੀ ਆ। ਠੀਕ ਆ। ਵੇਰੀਐਂਸ ਇੱਥੇ ਆਉਂਦੀ ਆ ਵੀ ਹੁਣ innovation ਦੇ ਨਾਲ technology ਦੇ ਨਾਲ people are planting in areas that were never farmed. So I'll give you an example. Let's say someone put almonds in maybe Placer County. There's no almond crop insurance program in Placer County. Okay. So your agent will appeal and apply for the program. ਵੀ ਸਾਨੂੰ ਇੱਥੇ ਚਾਹੀਦੀ ਆ coverage, ਆਹਾ orchard ਆ ਸਾਡਾ, ਆ age ਆ ਉਹਦੀ, ਆਹਾ ਸਾਡੇ ਨਾਲ ਦੀਆਂ counties ਆ ਜਿੱਥੇ program ਹੈਗਾ ਆ already, ਵੀ ਸਾਨੂੰ ਉਹ rules ਤੇ regulations ਦੇ base ਤੇ coverage ਦੇ ਦਿਓ, and they do approve it. Okay. But there may be some rare crops that you can think of that are not covered. Perennial ਦਾ ਮਤਲਬ ਵੀ ਜਦੋਂ ਇੱਕ ਵਾਰੀ ਲਾਤਾ ਹਰ ਸਾਲ ਹੋਈ ਜਾਣਾ। Right. ਉਹ most coverage ਹੈਗੀ ਆ for all crops that you can think of. ਠੀਕ ਹੈ। ਸੋ ਕੀ ਇਹ ਸਿਰਫ perennials ਦੇ ਉੱਤੇ ਹੈ ਕਿ annuals ਦੇ ਉੱਤੇ? Annuals ਦੇ ਵੀ ਉੱਤੇ ਮਿਲਦੀ ਆ। Annuals ਦੇ ਉੱਤੇ ਵੀ ਜਿਹੜੀ corn, wheat, soybean, tomatoes. Okay. Right. Those would be your annuals. Yes. ਹੈਗੀ ਆ। ਸੋ ਸਬਜ਼ੀਆਂ ਵਾਸਤੇ ਵੀ ਜਿਹੜੀ ਹੋ ਰਹਿੰਦੀ ਆ। ਬਿਲਕੁਲ। I mean, some sabjiyan might vary, but yeah. Obviously, ਠੀਕ ਆ। ਸੋ ਇਹਨਾਂ ਦੀ ਜਿਹੜੀਆਂ ਡੈਡਲਾਈਨਸ ਆ ਕਦੋਂ ਕਰਨਾ? ਹੁਣ ਜਿੱਦਾਂ ਆਪਾਂ ਦੇਖਦੇ ਹਾਂ ਵੀ ਹੁਣ ਹੈਲਥ ਇੰਸ਼ੋਰੈਂਸ ਦੀਆਂ ਸ਼ੁਰੂ ਹੋ ਗਈਆਂ ਰੀਨਿਊਅਲਸ ਕਰਨੀਆਂ, ਰਾਈਟ? ਸੋ ਕੀ ਇਹਨਾਂ ਦੇ ਵੀ ਡੈਡਲਾਈਨਸ ਆ, ਟਾਈਮਿੰਗਸ ਹੁੰਦੀਆਂ ਵੀ ਬਦਾਮਾਂ ਲਈ ਹੁਣ ਕਰਨੀ ਆ, ਪਿਸਤੇ ਲਈ ਕਦੋਂ ਕਰਨੀ ਆ? ਸੋ ਜੇ ਤੁਸੀਂ ਉਹ ਥੋੜਾ ਦੱਸ ਸਕੋ। Yeah, so timing actually ਇਹ one of those things ਆ ਜਿਹੜੀ ਆ critical ਹੋ ਰਹੀਆਂ ਹੁਣ timing. Okay. So ਬਦਾਮ ਆ December 31 ਸਾਡੀ sales deadline ਹੁੰਦੀ ਆ। pistachio ਦੀ ਵੀ December 31 sales deadline ਹੁੰਦੀ ਆ। ਠੀਕ ਹੈ। So if you miss that deadline and you don't get the crop insurance, basically ਅਗਲੇ ਸਾਲ ਦੀ ਜਿਹੜੀ ਤੁਹਾਡੀ policy ਆ you don't have one. So it is important to be, if you're a new grower, to make contact with the crop insurance company and have somebody quote your crop for next year. ਠੀਕ ਹੈ। Especially ਜੇ old enough ਆ ਤੁਹਾਡਾ operation. So December 31 ਹੈਗੀ deadline, ਤੇ grapes ਦੀ, tree fruit ਦੀ, cherries ਦੀ ਉਹ January 31 deadline ਹੁੰਦੀ ਆ। Okay. So every crop, I mean it varies. So ਸੰਤਰਿਆਂ ਦੀ November ਚ deadline ਹੁੰਦੀ ਆ। Okay. So different deadlines ਆ, ਪਰ mostly growing season ਤੋਂ ਪਹਿਲਾਂ deadline ਹੁੰਦੀ ਆ। ਠੀਕ ਹੈ। ਕਿਉਂਕਿ ਆਪਣੇ bloom ਹੋਣੀ February, March, April ਚ, so ਉਸ ਤੋਂ ਪਹਿਲਾਂ you want your coverage to protect you from hail, frost damage, so on and so forth. Raisins crop ਇੱਕ ਆ ਜਿਹੜਾ ਜਾ ਕੇ ਜੁਲਾਈ ਚ ਆਉਣੀ ਆ, before you make raisins. ਠੀਕ ਹੈ। ਗ੍ਰੇਪਾਂ ਦੀ ਤੁਸੀਂ ਜਨਵਰੀ ਚ ਲੈ ਲੈਣੀ ਆ। ਠੀਕ ਹੈ। ਜਿੰਨਾ ਚਿਰ ਅੰਗੂਰ ਆ, ਰਾਈਟ? ਪਰ ਜਦੋਂ ਆਪਾਂ ਕੱਟ ਕੇ ਰੇਜ਼ਨ ਬਣਾਉਣੀ ਆ, ਉਹ ਆਪਣੀ ਰੇਜ਼ਨ ਦੀ ਅਲੱਗ ਪਾਲਿਸੀ, ਉਹ ਜੁਲਾਈ ਚ ਆ ਕੇ ਹੋਣੀ। ਠੀਕ ਹੈ। ਸੋ ਆਪਾਂ ਤੁਸੀਂ ਪ੍ਰੋਡਕਸ਼ਨ ਦੀ ਗੱਲ ਕੀਤੀ ਆ, ਕੀ ਜਿੱਦਾਂ ਤੁਸੀਂ ਕਿਹਾ ਸੀਗਾ ਵੀ ਪ੍ਰਾਪਰਟੀ ਦੀ ਉਹਦਾ ਕੋਈ ਇਸ ਦੇ ਵਿੱਚ ਕਵਰੇਜ ਨਹੀਂ ਆ, ਰਾਈਟ? ਕੀ ਕੋਈ ਫਾਰਮਰ, ਕੋਈ ਕਿਸਾਨ ਪ੍ਰੋਡਕਸ਼ਨ ਦੇ ਨਾਲ ਏਦਾਂ ਟਰੀਜ਼ ਦੀ ਸਿਹਤ ਨੂੰ ਲੈ ਕੇ ਜਾਂ ਉਹਦੀ ਵੀ ਕੋਈ ਵੱਖਰੀ ਇੰਸ਼ੋਰੈਂਸ ਜਿਹੜੀ ਉਹ ਮਿਲ ਜਾਂਦੀ ਹੈ, ਐਡ ਔਨ ਜਿਹੜੀ ਉਸ ਦੇ ਵਿੱਚ ਹੋ ਜਾਂਦੀਆਂ ਹੁੰਦੀਆਂ? No, there's nothing along those lines. Basically ਮੇਨ ਚੀਜ਼ ਇਹ ਆ ਵੀ ਇਹਨਾਂ ਨੇ ਹਰ ਇੱਕ ਕਾਉਂਟੀ, ਹਰ ਇੱਕ ਕ੍ਰਾਪ ਦੀ ਕਾਉਂਟੀ ਯੀਲਡ ਬਣਾਈ ਆ। ਠੀਕ ਹੈ। ਸੋ ਉਹ ਯੀਲਡ ਨੇ ਤੁਹਾਡੀ ਮਦਦ ਕਰਨੀ ਆ ਜਿੰਨਾ ਚਿਰ ਤੁਹਾਡੀ ਆਪ ਦੀ ਹਿਸਟਰੀ ਨਹੀਂ ਬਣਦੀ। ਸੋ ਇਫ ਵਨ ਫਾਰਮਰ 1500 ਪਾਉਂਡ ਕੱਢ ਰਿਹਾ ਬਦਾਮ ਦਾ, ਤੁਸੀਂ 1500 ਪਾਉਂਡ ਤੇ ਕਵਰੇਜ ਲੈਣੀ ਆ। ਜੇ ਨਾਲ ਦਾ ਫਾਰਮਰ 3000 ਕੱਢ ਰਿਹਾ ਆ, ਉਹਨੇ 3000 ਤੇ ਕਵਰੇਜ ਲੈਣੀ ਆ। ਸੋ ਇਹ ਗਰੋਵਰ ਡਿਪੈਂਡੈਂਟ ਆ, ਤੁਹਾਡੀ ਹਿਸਟਰੀ ਬੇਸਡ ਆ, ਰਾਈਟ? ਇਹਨਾਂ ਨੇ ਗਰੰਟੀ ਦੇਣੀ ਨਹੀਂ ਜਿੰਨਾ ਚਿਰ ਤੁਸੀਂ ਆਪ ਨਹੀਂ ਦਿਖਾ ਰਹੇ ਵੀ ਅਸੀਂ ਕੱਢ ਰਹੇ ਹਾਂ ਇੰਨੀ ਜ਼ਿਆਦਾ। ਤੇ ਕਾਉਂਟੀ ਐਵਰੇਜ ਵੀ ਸੈੱਟ ਆ, ਜਿੱਦਾਂ ਹੁਣ ਫਰੈਜ਼ਨੋ ਕਾਉਂਟੀ ਦੀ 2543 ਪਾਉਂਡ ਬਦਾਮਾਂ ਦੀ ਯੀਲਡ ਆ।
ਸੋ ਜਿੰਨਾ ਚਿਰ ਤੁਹਾਡੀ 4 ਸਾਲ ਹਿਸਟਰੀ ਨਹੀਂ ਬਣਦੀ ਉਹ ਤੁਹਾਨੂੰ ਉਹਦਾ ਪਰਸੈਂਟੇਜ ਵੀ ਦੇ ਸਕਦੇ ਆ। ਤੁਸੀਂ ਹਿਸਟੋਰੀਕਲੀ ਕੀ ਦੇਖਿਆ ਵੀ ਫਾਰਮਰਸ ਕਿੰਨੇ ਪਰਸੈਂਟੇਜ 50 to 85 ਦੇ ਵਿਚਾਲੇ ਕਿੱਥੇ ਕਿ ਜ਼ਿਆਦਾ ਜਾ ਕੇ ਟਿਕਦੇ ਆ? ਭਾਜੀ ਇਹ ਰੇਂਜਸ ਵੱਡੀ ਰੇਂਜ ਆ। 70-75% ਤੇ ਯੂਜੂਅਲੀ ਸਟੈਂਡਰਡ ਆ। ਠੀਕ ਆ। ਜਿਹਦਾ ਹੁਣ ਰਿਸਕ ਟੋਲਰੈਂਸ ਹਾਈ ਆ ਉਹ ਪਰਸੈਂਟੇਜ ਐਡਜਸਟ ਉਸ ਹਿਸਾਬ ਨਾਲ ਕਰਦੇ ਆ। ਜਿਹੜੇ ਅਫੋਰਡ ਨਹੀਂ ਕਰ ਸਕਦੇ ਰਿਸਕ ਉਹਨਾਂ ਨੇ ਐਟਲੀਸਟ 75% ਰੱਖਣੀ ਆ। 85 ਤੱਕ ਵੀ ਜਾ ਸਕਦੇ ਆ ਤੁਸੀਂ। ਆਬਵੀਅਸਲੀ ਪ੍ਰੀਮੀਅਮ ਤੁਹਾਡਾ ਤਾਂ ਨੂੰ ਜਾ ਰਿਹਾ ਉਸ ਵੇਲੇ। ਬਟ ਹੁਣ ਕਵਰੇਜ ਜਿੱਦਾਂ ਤੁਸੀਂ ਘਰ ਲੈਨੇ ਆ ਯੂ ਹੈਵ ਟੂ ਹੈਵ ਹੋਮ ਓਨਰਸ ਇੰਸ਼ੋਰੈਂਸ। ਸੇਮ ਥਿੰਗ ਤੁਸੀਂ ਜਾ ਕੇ ਲੋਨ ਲੈਣਾ ਆ ਖੱਤਾ ਪਰਚੇਸ ਕਰਨ ਵਾਸਤੇ ਰੀਫਾਈਨੈਂਸ ਕਰਨ ਵਾਸਤੇ they want crop insurance ਕਿਉਂਕਿ ਉਹਨਾਂ ਨੂੰ ਵੀ make sure ਕਰਨਾ ਸਾਡੀ payment ਆ। So crop insurance is required in a lot of scenarios now, especially banking. So ਹੁਣ ਜਿੱਦਾਂ ਤੁਸੀਂ ਕਿਹਾ ਵੀ ਜੇ ਕੋਈ ਨਵਾਂ ਖੇਤ ਤਿਆਰ ਕਰ ਰਿਹਾ ਜਿੱਥੇ ਅਜੇ ਕੁਝ ਨਹੀਂ ਲੱਗਾ, ਬੇਬੀ ਪਲਾਂਟਸ ਜਿਹੜੇ ਲੱਗਣੇ ਆ ਉਹਦੀ ਇੰਸ਼ੋਰੈਂਸ ਨਹੀਂ ਆ, then how do you work around that scenario? There's really no work around unless a certain program ਕੋਈ ਹੋਵੇ। But FSA ਵਾਲੇ Farm Service Agency, NRCS, they have lots of programs that help you develop vineyard or orchard. But as far as coverage, ਜਿੱਦਾਂ ਹੁਣ ਬੂਟਿਆਂ ਦੀ ਹੋਵੇ ਕਈ ਪ੍ਰੋਗਰਾਮ ਹੁਣ ਹੌਲੀ ਹੌਲੀ ਇਹ ਕੱਢ ਰਹੇ ਆ। ਸੰਤਰਿਆਂ ਦੀ ਇਹਨਾਂ ਨੇ ਪਿਛਲੇ ਸਾਲ ਕੱਢ ਲਈ ਸੀਗੀ। But really there's no risk involved for the most part from a weather related perspective. Got it. Baby almonds because there's nothing there until crop ਹੋਣ ਲੱਗਾ ਆ। ਹੁਣ ਹਾਂ ਤੀਜੇ ਚੌਥੇ ਪੰਜਵੇਂ ਸਾਲ ਰਿਸਕ ਹੈਗਾ ਆ ਤੁਸੀਂ ਝਾੜ ਰਹੇ ਆ crop ਪਰ ਕਵਰੇਜ ਹੈ ਨਹੀਂ ਗੀ। ਰਾਈਟ ਬਟ ਆਲਸੋ ਕਵਰੇਜ ਕਿੰਨੀ ਕੁ ਦਊਗੇ ਉਹ ਕਿਉਂਕਿ ਤੁਹਾਡੀ ਉਦੋਂ ਮਿਨੀਮਮ ਪ੍ਰੋਡਕਸ਼ਨ ਹੁੰਦੀ ਹੈ as you grow into it, right? ਹੁਣ ਜੇ ਤੁਹਾਡਾ 1000 ਪਾਉਂਡ ਆ third leaf ਉਹਦਾ ਜੇ ਤੁਸੀਂ 75% ਲੈਨੇ ਆ I mean it's a low coverage but ਇਹਨਾਂ ਨੇ ਪ੍ਰੋਗਰਾਮ ਹੀ ਇਸ ਤਰੀਕੇ ਨਾਲ ਬਣਾਇਆ ਵੀ ਜਦੋਂ ਤੁਹਾਡੇ ਟਰੀਜ਼ ਮੈਚੁਰ ਹੋ ਗਏ ਉਦੋਂ ਸਟਾਰਟ ਹੋਊਗੀ ਇੰਸ਼ੋਰੈਂਸ। ਰਾਈਟ ਸੋ ਆਪਾਂ ਇੱਥੇ ਇੱਕ ਬ੍ਰੇਕ ਲੈਨੇ ਆ ਸਰੋਤੇ ਦਰਸ਼ਕੋ ਤੇ ਇਸ ਤੋਂ ਬਾਅਦ ਦੇ ਵਿੱਚ ਹੋਰ ਜਿਹੜੀ ਗੱਲਬਾਤ ਆ ਕ੍ਰੌਪ ਇੰਸ਼ੋਰੈਂਸ ਦੇ ਨਾਲ ਜੁੜੀ ਹੋਈ ਜਿਹੜੀ ਉਹ ਆਪਾਂ ਗੱਲਬਾਤ ਨੂੰ ਇੱਦਾਂ ਹੀ ਜਾਰੀ ਰੱਖਾਂਗੇ। ਗੁਰਪਾਲ ਸਿੰਘ ਜੀ ਆਪਣੇ ਨਾਲ ਅੱਜ ਜੁੜੇ ਹੋਏ ਆ ਜੋ ਕਿ ਲੰਮੇ ਸਮੇਂ ਤੋਂ ਕ੍ਰੌਪ ਇੰਸ਼ੋਰੈਂਸ ਕਰਦੇ ਆ ਰਹੇ ਆ। ਸੋ ਆਪਾਂ ਨੂੰ ਇਸ ਦੇ ਬਾਰੇ ਜਾਣਕਾਰੀ ਦੱਸ ਰਹੇ ਆ। ਸੋ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ ਇੱਕ ਬ੍ਰੇਕ ਤੋਂ ਬਾਅਦ 'ਚ।
ਪੰਜਾਬੀ ਰੇਡੀਓ USA ਸੁਣ ਰਹੇ ਦੇਖ ਰਹੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਅਪਡੇਟ ਫਾਰਮਿੰਗ ਸਾਂਝੀ ਸੱਤ ਦੇ ਅੱਜ ਦੇ ਮੰਗਲਵਾਰ ਦੇ ਵਿਸ਼ੇਸ਼ ਪ੍ਰੋਗਰਾਮ 'ਚ ਗੱਲਬਾਤ ਕਰ ਰਹੇ ਹਾਂ। ਕ੍ਰੌਪ ਇੰਸ਼ੋਰੈਂਸ ਦੇ ਬਾਰੇ ਕਿਉਂ ਜ਼ਰੂਰੀ ਆ, ਕੀ ਇਸ ਦੇ ਵਿੱਚ ਚੀਜ਼ਾਂ ਹੁੰਦੀਆਂ। ਤੇ ਗੁਰਪਾਲ ਸਿੰਘ ਜੀ ਆਪਣੇ ਨਾਲ ਜੁੜੇ ਨੇ, ਸਵਾਗਤ ਹੈ ਇੱਕ ਵਾਰੀ ਫਿਰ। ਸਤਿ ਸ਼੍ਰੀ ਅਕਾਲ ਜੀ। ਥੈਂਕ ਯੂ ਭਾਜੀ, ਸਤਿ ਸ਼੍ਰੀ ਅਕਾਲ ਜੀ। ਸੋ ਇਸ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਰਹੇ ਸੀ ਵੱਖ-ਵੱਖ ਪ੍ਰੀਮੀਅਮ ਦੇ ਬਾਰੇ ਤੇ ਕਵਰੇਜ ਲੈਵਲ ਦੇ ਬਾਰੇ। ਜੇ ਤੁਸੀਂ ਕੋਈ ਇੱਕ ਐਗਜ਼ਾਮਪਲ ਜੇ ਦਿਓ ਵੀ 50% ਕਵਰੇਜ, 85% ਜਿੱਦਾਂ ਆਪਾਂ ਕਿਹਾ ਵੀ ਇੱਕ ਰੇਂਜ ਆ, ਵੀ ਕਿੱਦਾਂ ਪ੍ਰੀਮੀਅਮ ਵੇਰੀ ਜਿਹੜਾ ਇਸ ਚੀਜ਼ ਦੇ ਵਿੱਚ ਕਰ ਸਕਦਾ ਹੈ। ਯਾ ਐਬਸੋਲੂਟਲੀ। ਸੋ ਜਿਹੜਾ ਪ੍ਰੀਮੀਅਮ ਹੁੰਦਾ ਆ ਉਹ ਨੰਬਰ 1 ਤੁਹਾਡੇ ਕ੍ਰੌਪ ਤੇ ਆ ਵੈਰੀ, ਤੇ ਕ੍ਰੌਪ ਦੀ ਵੈਲਿਊ ਤੇ ਆ ਵੈਰੀ, ਰਾਈਟ। ਸੋ we'll go back to our almond example, ਜਿਹੜਾ 3000 ਪਾਉਂਡ ਗਰੋਵਰ ਆ, ਉਹਨੇ ਜੇ 50% ਗਰੰਟੀ ਲੈਣੀ ਆ ਤਾਂ 1500 ਪਾਉਂਡ ਗਰੰਟੀ ਹੋ ਗਈ ਆ। ਉਹਦੀ ਕਾਸਟ ਰਫਲੀ $12 ਤੋਂ $15 ਪਰ ਏਕੜ ਹੋਣੀ ਆ। ਓਕੇ, ਪ੍ਰੀਮੀਅਮ ਉਹਦਾ ਪ੍ਰੀਮੀਅਮ ਜਿਹੜਾ ਹੋਣਾ। ਤੇ ਇਹਨਾਂ ਨੇ ਇੰਸ਼ੋਰੈਂਸ ਵੀ ਇਹ ਤਰੀਕੇ ਨਾਲ ਬਣਾਈ ਆ ਵੀ ਤੁਸੀਂ ਸੀਜ਼ਨ ਤੋਂ ਬਾਅਦ ਪ੍ਰੀਮੀਅਮ ਦੇਣਾ ਆ। ਓਕੇ, ਅਪ ਫਰੰਟ ਨਹੀਂ ਦੇਣਾ ਪ੍ਰੀਮੀਅਮ। ਠੀਕ ਹੈ, ਮਤਲਬ ਇੱਕ ਜਦੋਂ ਯੀਲਡ ਆ ਜਾਂਦੀ ਆ ਚਲੀ ਜਾਂਦੀ ਉਸ ਤੋਂ ਬਾਅਦ ਚ ਦੇਣਾ ਹੁੰਦਾ। ਯਾ ਸੋ December 31 ਬਦਾਮਾਂ ਦੀ ਡੈਡਲਾਈਨ ਹੁੰਦੀ ਆ ਲੈਣ ਵਾਸਤੇ ਇੰਸ਼ੋਰੈਂਸ। ਉੱਤੇ ਬੇਸਿਕਲੀ ਤੁਸੀਂ ਸਾਈਨ ਕਰਨੇ ਆ, ਵੈਸੇ ਪਾਲਿਸੀ ਲੈਣੀ ਨੈਕਸਟ ਈਅਰ ਦੀ ਲੈਣੀ ਆ, ਰਾਈਟ। ਤਾਂ ਪਾਲਿਸੀ ਇਸ਼ੂ ਹੋ ਜਾਂਦੀ ਆ, ਮੁੜ ਕੇ ਆਉਂਦੇ ਸਪਟੈਂਬਰ ਇਹਨਾਂ ਨੇ ਬਿੱਲ ਘੱਲਣੇ ਸ਼ੁਰੂ ਕਰ ਦੇਣੇ। ਓਕੇ, ਤੇ ਉਹ ਯੂਜੂਅਲੀ ਅਕਤੂਬਰ 30 ਤੱਕ ਡੂ ਹੁੰਦਾ ਬਿੱਲ। ਨੋ ਆਮ ਸੌਰੀ, ਸਪਟੈਂਬਰ 30 ਤੱਕ ਡੂ ਹੁੰਦਾ ਆ ਬਿੱਲ। ਠੀਕ ਹੈ। ਅਕਤੂਬਰ 1 ਨੂੰ ਵਿਆਜ ਪਾਉਂਦੇ ਆ, ਇੰਟਰਸਟ ਪਾਉਣਾ ਸ਼ੁਰੂ ਕਰ ਦਿੰਦੇ। ਅਕਤੂਬਰ 31 ਨੂੰ ਫਿਰ ਡੂ ਆ, ਜੇ ਨਹੀਂ ਪੇ ਕੀਤਾ ਨਵੰਬਰ ਨੂੰ ਵਿਆਜ ਪਾ ਦੇਣਾ। ਬਾਟਮ ਲਾਈਨ ਡੈਡਲਾਈਨ ਮੁੜ ਕੇ ਫਿਰ December 31 ਤੇ ਆ ਜਾਣੀ। ਜੇ December 31 ਤੱਕ ਤੁਹਾਡਾ ਪੇਡ ਇਨ ਫੁੱਲ ਨਹੀਂ ਗਈ ਪਾਲਿਸੀ, ਫਿਰ ਨੈਕਸਟ ਈਅਰ ਇਹਨਾਂ ਨੇ ਲੈਣ ਦੇਣੀ। Okay, so they're very flexible payment plans. 12 ਮਹੀਨੇ ਦਿੰਦੇ ਹੋ ਤੁਹਾਨੂੰ ਪੇ ਕਰਨ। Essentially bottom line 12 ਮਹੀਨੇ ਆ ਉਹ ਪਾਲਿਸੀ ਪੇ ਆਫ ਕਰਨ ਨੂੰ ਔਰ ਪੇਮੈਂਟ ਪਲਾਨ ਸੈੱਟ ਕਰਨ ਨੂੰ ਪ੍ਰੀਮੀਅਮ ਵਾਸਤੇ। So usually ਇਹਨਾਂ ਦਾ paid in full in yearly ਆ, 6 month ਆ ਜਾਂ monthly ਆ ਜਾਂ ਕਿਦਾਂ? So September 30th paid in full ਚਾਹੀਦਾ ਆ, ਉਸ ਤੋਂ ਬਾਅਦ ਇੰਟਰਸਟ ਪਊਗੀ। ਠੀਕ ਹੈ। ਡਰਾਪ ਡੈਡਲਾਈਨ ਹੁੰਦੀ ਆ ਸੇਲਸ ਕਲੋਜ਼ਿੰਗ ਦੇ ਮੈਚ December 31 ਤੱਕ। ਕੋਈ ਕ੍ਰੌਪਸ ਇਦਾਂ ਵੀ ਆ ਉਹਨਾਂ ਦੀਆਂ ਬਿਫੋਰ ਜਿਹੜਾ ਆ ਬਲੂਮ, ਉਸ ਤੋਂ ਪਹਿਲਾਂ ਵੀ ਉਹਨਾਂ ਦੀਆਂ ਦੇਣੀਆਂ ਪੈਂਦੀਆਂ? ਜਦੋਂ ਤੁਸੀਂ ਦੱਸਿਆ ਵੀ ਇਹਨਾਂ ਦੀ ਹਾਰਵੈਸਟਿੰਗ ਤੋਂ ਬਾਅਦ ਚ ਫਿਰ ਡਿਫਰੈਂਟ ਕ੍ਰੌਪਸ ਦਾ ਜਿਹੜਾ ਇਹ ਟਾਈਮਲਾਈਨਸ ਡਿਫਰੈਂਟ ਹੁੰਦੀਆਂ? ਯਾ ਗ੍ਰੇਟ ਕੁਐਸਚਨ। ਸੋ ਹੁਣ ਆਲਮੰਡਸ ਜੇ ਆਪਾਂ ਰਹੀਏ, ਆਲਮੰਡਸ ਦੀ ਤੁਸੀਂ ਜਿਹੜੀ ਗਵਰਨਮੈਂਟ ਪਾਲਿਸੀ ਆ ਉਹ ਅਗਲੇ ਸਪਟੈਂਬਰ ਬਿੱਲ ਆਊਗਾ ਤੁਹਾਨੂੰ। ਜਿਹੜੀ ਪ੍ਰਾਈਵੇਟ ਆ ਪਾਲਿਸੀ, ਡਿਪੈਂਡਿੰਗ ਔਨ ਦੀ ਇੰਸ਼ੋਰੈਂਸ ਕੰਪਨੀ, ਉਹ ਕਈ ਅਪਫਰੰਟ ਲੈਂਦੇ ਚੈੱਕ ਐਪਲੀਕੇਸ਼ਨ ਦੇ ਨਾਲ। ਠੀਕ ਹੈ। ਕਈ ਇਕੱਠੇ ਬਿੱਲ ਕਰ ਦਿੰਦੇ ਸਪਟੈਂਬਰ ਚ ਜਾ ਕੇ। ਠੀਕ ਹੈ। ਸੋ ਇਹ ਵੈਰੀ ਹੋ ਜਾਂਦਾ ਆ। ਤੁਸੀਂ ਜਿੱਦਾਂ ਹੁਣ ਟਰੀ ਫਰੂਟ ਗਰੋਵਰਸ ਆ, ਉਹਨਾਂ ਨੇ ਜੇ ਲੈਟਸ ਸੇ ਗਵਰਨਮੈਂਟ ਪਾਲਿਸੀ ਨਹੀਂ ਲੈਣੀ, ਉਹ ਸਿਰਫ ਪ੍ਰਾਈਵੇਟ ਕ੍ਰੌਪ ਹੇਲ ਪਾਲਿਸੀ ਲੈ ਲੈਂਦੇ ਆ। ਮੋਸਟ ਆਫ ਦ ਟਾਈਮ ਮੋਸਟ ਕੈਰੀਅਰਸ ਤੁਸੀਂ ਪੇਮੈਂਟ ਪ੍ਰੀਮੀਅਮ ਦੀ ਦੇਣੀ ਆ ਐਪਲੀਕੇਸ਼ਨ ਦੇ ਨਾਲ। ਸੋ ਬਲੂਮ ਤੋਂ ਪਹਿਲਾਂ ਫੈਬਰੂਅਰੀ ਤੱਕ, ਜਨਵਰੀ 31 ਤੱਕ ਤੁਸੀਂ ਉਹ ਹੇਲ ਵਾਲੀ ਇੰਸ਼ੋਰੈਂਸ ਲੈਣੀ ਆ, ਉਹਦਾ ਪ੍ਰੀਮੀਅਮ ਉਦੋਂ ਹੀ ਦੇ ਦੇਣਾ ਤੁਸੀਂ। Because a short time period, yeah, really, right? Yeah, right. ਵੇਖਣ ਨੂੰ ਕੁਝ ਮਹੀਨੇ ਲੱਗਦੇ ਆ, but yeah, exactly, ਸੀਜ਼ਨ ਦੇ ਹਿਸਾਬ ਨਾਲ ਬੜਾ right. So same example, ਜੇ ਆਪਾਂ ਗ੍ਰੇਪਸ ਤੇ ਰਹੀਏ, ਜਨਵਰੀ 31 ਸੇਲਸ ਦੀ ਡੈਡਲਾਈਨ ਆ ਤੇ ਸਪਟੈਂਬਰ ਚ ਬਿੱਲ ਹੋ ਜਾਣੇ। ਠੀਕ ਆ। ਤੇ ਮੁੜ ਕੇ ਜਨਵਰੀ 31 ਤੱਕ ਤੁਹਾਨੂੰ ਬਾਟਮ ਲਾਈਨ ਆ ਪੇ ਕਰਨਾ ਪਊਗਾ ਜੇ ਆਉਂਦੇ ਸਾਲ ਦੀ ਇੰਸ਼ੋਰੈਂਸ ਲੈਣੀ ਆ। So for continuous insurance you have to pay ਜਿਹੜੀਆਂ ਪੁਰਾਣੀਆਂ ਉਹ ਤੁਹਾਨੂੰ paid in full ਜਿਹੜੀਆਂ। Yeah, exactly. And ਇਹ ਸਾਰਾ ਇੱਕ ਸਿਸਟਮ ਆ ਕਿਉਂਕਿ it's federally backed, right? So ਤੁਸੀਂ ਅੱਜ let's say ਮੇਰੇ ਤੋਂ ਪਾਲਿਸੀ ਲੈਣੇ ਆ, ਆਪਾਂ ਉਹ ਕਵਰੇਜ ਲੈ ਲੈਣੇ ਆ, ਪ੍ਰੀਮੀਅਮ ਨਹੀਂ ਪੇ ਕਰਦੇ, ਇਹਨਾਂ ਨੇ ਤੁਹਾਡੀ ਟੈਕਸ ਆਈਡੀ ਇਨਐਲੀਜੀਬਲ ਕਰ ਦੇਣੀ। ਸੋ ਤੁਸੀਂ ਕੱਲ ਨੂੰ ਆਪਣੇ ਅਰਸ਼ ਭਾਜੀ ਤੋਂ ਜਾ ਕੇ ਕਵਰੇਜ ਲੈਣੀ ਹੋਵੇ ਤੇ ਉਹਨਾਂ ਨੇ ਪਹਿਲਾਂ ਹੀ ਦੱਸ ਦੇਣਾ ਵੀ ਇਹ ਜਸਟ ਨਾਟ ਡਨ। ਮੈਨੂੰ ਲੱਗਦਾ ਫਿਰ ਬਾਕੀ ਚੀਜ਼ਾਂ ਦੇ ਵਿੱਚ ਵੀ, ਕਿਉਂਕਿ ਤੁਸੀਂ ਇੱਕ ਥਾਂ ਤੋਂ ਨਹੀਂ ਨਾ ਸਬਸਿਡੀ ਲੈ ਰਹੇ, ਸੋ ਗਵਰਨਮੈਂਟ ਬੈਕਡ ਹੋਰ ਕਈ ਤੁਸੀਂ ਲੋਨਸ ਲੈ ਰਹੇ ਆ ਜਾਂ ਕੁਝ ਲੈ ਰਹੇ ਆ। Yeah, it could affect that. It could affect. I'm not sure how that ties in, ਪਰ ਇਹਨਾਂ ਨੇ ਹੁਣ ਲਿੰਕੇਜ ਕਾਫੀ ਰੱਖੀ ਆ। You basically get flagged, ਤੁਸੀਂ ਫਲੈਗ ਹੋ ਜੂਗੇ ਵੀ ਤੁਸੀਂ ਇਹਨੇ ਆ ਨਹੀਂ ਕੀਤਾ। ਕ੍ਰੌਪ ਇੰਸ਼ੋਰੈਂਸ ਲਈ yes for sure, ਵੀ ਆਹ ਸੋਸ਼ਲ ਜਾਂ ਟੈਕਸ ਆਈਡੀ ਨੰਬਰ ਤੇ ਇੰਸ਼ੋਰੈਂਸ ਤੁਸੀਂ ਨਹੀਂ ਲੈਣੀ, ਪ੍ਰੀਮੀਅਮ ਡੂ ਆ ਹਜੇ।
ਸੋ ਜਿਹੜਾ ਤੁਸੀਂ ਹੁਣ ਐਗਜ਼ਾਮਪਲ ਦਿੱਤਾ ਸੀਗਾ $20 $10 ਜਿਹੜਾ ਆ ਵੀ 50% ਦੇ ਉੱਤੇ, ਉਹਦੇ ਵਿੱਚੋਂ ਫਿਰ ਸਬਸਿਡਾਈਜ਼ਡ ਸਰਕਾਰ ਤੁਹਾਡੇ ਵੱਲੋਂ ਕੁਝ ਪੇ ਕਰਦੀ ਆ? ਨਹੀਂ, ਉਹ ਤੁਹਾਡਾ ਪ੍ਰੀਮੀਅਮ ਆ ਸਬਸਿਡਾਈਜ਼ ਤੋਂ ਬਾਅਦ। ਜੇ ਉਹ ਆਪਾਂ ਪ੍ਰਾਈਵੇਟ ਤੇ ਲੈਣਾ ਹੋਵੇ that premium is going to be in the $20 range or $25 range। ਸੋ ਇਦਾਂ ਹੀ ਜੇ ਆਪਾਂ 70 ਜਾਂ 80% ਇੰਨੇ ਪਰਸੈਂਟ ਲੈਂਦੇ ਆ ਤੇ ਉੱਥੇ ਪ੍ਰੀਮੀਅਮ ਕਿੱਦਾਂ ਇਨਕਰੀਜ਼ ਕਰਦਾ ਹੈ ਇੱਥੋਂ 50 ਤੋਂ? ਸੋ 75% ਜੇ ਤੁਸੀਂ 3000 ਪਾਉਂਡ ਗਰੋਵਰ ਆ, ਰਫਲੀ ਤੁਹਾਡਾ $70 ਪ੍ਰੀਮੀਅਮ ਕਾਸਟ ਪਰ ਏਕੜ ਹੋਣਾ ਆ 75% ਤੇ। ਜੇ ਆਪਾਂ 85 ਤੱਕ ਲੈ ਜਾਈਏ, ਉੱਥੇ ਐਕਸਪੋਨੈਂਸ਼ੀਅਲੀ ਪ੍ਰੀਮੀਅਮ ਤੁਹਾਨੂੰ ਜਾ ਰਿਹਾ ਪ੍ਰਾਈ $130-140 ਤੱਕ। ਇੱਥੇ ਇੱਕ ਚੀਜ਼ ਆਪਾਂ ਹੋਰ ਕਲੀਅਰ ਕਰ ਲਈਏ, ਸੋ ਆਲ ਥੀਸ ਪ੍ਰੀਮੀਅਮਸ ਇਹ ਬੇਸਡ ਆ ਵੀ ਕ੍ਰੌਪ ਦੀ ਵੈਲਿਊ ਤੇ। ਬਿਲਕੁਲ। ਜੇ ਆਪਾਂ ਐਲਮੰਡ ਦੀ ਗੱਲ ਕਰ ਰਹੇ ਹਾਂ, ਜਿਹਦਾ ਆਪਾਂ ਜੇ ਜਨਰੋਸਿਟੀ ਦਾ ਕਹੀਏ $2 $3 ਪ੍ਰਾਈਸ ਜੋ ਹੈ ਨਹੀਂ ਆ, ਜੇ ਉਸ ਹਿਸਾਬ ਦੇ ਨਾਲ ਉਹਦੀ ਵੈਲਿਊ ਆ, ਤੇ ਇਹੀ ਜੇ ਸੰਤਰੇ ਆ ਜਾਂ ਪਿਸਤਾ ਆ ਜਾਂ ਕੋਈ ਹੋਰ ਆ, ਉਹਦੀ ਵੈਲਿਊ ਵੱਖਰੀ ਹੋਣੀ ਆ। ਸੋ RMA ਵਾਲੇ ਰਿਸਕ ਮੈਨੇਜਮੈਂਟ ਏਜੰਸੀ ਨੇ ਪ੍ਰਾਈਸ ਸੈੱਟ ਕਰ ਰਹੀ ਆ। ਸੋ ਆਉਂਦੇ ਸਾਲ ਲਈ ਬਦਾਮਾਂ ਦੀ ਪ੍ਰਾਈਸ $2 ਆ, ਆਰਗੈਨਿਕ ਬਦਾਮਾਂ ਦੀ $3 ਆ ਪ੍ਰਾਈਸ। ਸੋ ਉਹਦੀ ਬੇਸ ਤੇ ਤੁਹਾਡੀ ਵੈਲਿਊ ਕਵਰੇਜ ਦੀ ਬਣਦੀ ਆ, ਰਾਈਟ? ਸੋ ਬੈਕ ਟੂ ਸੇਮ ਐਗਜ਼ਾਮਪਲ, 3000 ਪਾਉਂਡ ਗਰੋਵਰ, 70% ਤੇ 2100 ਪਾਉਂਡ ਗਰੰਟੀ ਆ, $2 ਇੰਸ਼ੋਰੈਂਸ ਪ੍ਰਾਈਸ ਆ। ਸੋ $4200 ਆਪਣੀ ਵੈਲਿਊ ਹੋਗੀ, ਤੇ 70% ਤੇ ਆਪਣੀ ਲੈਟਸ ਸੇ $60 ਐਵਰੇਜ ਪ੍ਰਾਈਸ ਹੋਗੀ ਕਾਸਟ। ਆਲਟ ਐਗਜ਼ਾਮਪਲ, ਲੈਟਸ ਸੇ ਮੈਂਡਰਿਨਸ ਆ ਆਪਣੇ ਕੋਲ, ਤੇ ਮੈਂਡਰਿਨ ਦਾ ਬਾਕਸ ਪ੍ਰਾਈਸ ਹੈਗੀ $15, 25 ਪਾਉਂਡ ਬਾਕਸ ਦਾ ਇੰਸ਼ੋਰੈਂਸ ਪ੍ਰਾਈਸ। ਤੇ ਜੇ ਤੁਹਾਡੇ ਆਪਣੇ 500 ਬਾਕਸ ਪਰ ਏਕੜ ਐਵਰੇਜ ਆ, ਤੇ ਉਹ ਬੇਸਿਕਲੀ ਆਪਣੇ $15 ਤੇ 500 ਆਪਣੇ $7500 ਵੈਲਿਊ ਹੋ ਗਈ। ਸੋ $4200 ਤੋਂ 75 ਤਾਂ ਉਹਦੀ ਕਾਸਟ ਬੇਸਿਕਲੀ ਮੇ ਬੀ 75% ਤੇ ਹੋਊਗੀ $200 ਦੇ ਨੇੜੇ ਤੇੜੇ ਪਰ ਏਕੜ। ਸੋ ਪ੍ਰੀਮੀਅਮ ਨੇ ਵੈਰੀ, ਰਾਈਟ, ਐਗਜ਼ੈਕਟਲੀ ਰਾਈਟ। So organic almonds $3 ਆ, pistachios $2.10 ਆਉਂਦੇ ਸਾਲ ਦੀ ਪ੍ਰਾਈਸ ਆ ਗਵਰਨਮੈਂਟ ਨੇ ਰੱਖੀ। ਸੋ ਇਹਨਾਂ ਨੇ early on price establish ਕਰ ਦੇਣੀ ਆ, ਠੀਕ ਹੈ, right, for the next year. They try to stay close to the market. December ਦੇ ਵਿੱਚ ਸਾਈਨ ਕਰਦੇ ਆ, so do have they've already risk assessment ਕਰਕੇ ਉਹ price set ਹੁੰਦੇ ਆ, A to Z everything done ਹੋਊਗਾ ਜਦੋਂ ਅਸੀਂ ਤੁਹਾਨੂੰ estimate ਦੇਣਾ। ਐਂਡ ਅੱਜ ਕੱਲ ਦੇ ਸਮੇਂ 'ਚ ਜਿੱਦਾਂ ਐਕਸਪੈਂਸਿਸ ਆ ਤੇ ਇਨਕਮ ਆ, ਸਪੈਸ਼ਲੀ ਆ ਬਿਜ਼ਨਸ 'ਚ, ਤੇ ਤੁਹਾਡੀ ਕਾਸਟ ਆਫ ਮਨੀ ਆ, ਇਫ ਯੂ ਡੋਨਟ ਨੋ ਐਗਜ਼ੈਕਟਲੀ ਸਾਡੀ ਗਰੰਟੀ ਕੀ ਆ, ਤੇ ਸਾਡੀ ਟੋਟਲ ਕਵਰੇਜ ਕੀ ਆ, ਤੇ ਸਾਡਾ ਪ੍ਰੀਮੀਅਮ ਕੀ ਹੋਣਾ ਆ, ਇਟਸ ਹਾਰਡ। And time ਬਹੁਤ change ਹੋ ਗਿਆ, right? It's down to the cents now as far as coverages and balance and all that. So ਹੁਣ climate change ਇੱਕ ਬੜਾ hot issue ਆ, hot topic ਆ। ਸੋ ਤੁਸੀਂ ਜਿੱਦਾਂ ਕਹਿ ਰਹੇ ਸੀਗੇ ਵੀ timings is must ਆ ਇਹਦੇ ਵਿੱਚ, crop insurance ਦੇ ਵਿੱਚ। ਹੁਣ ਦੇਰੀ ਦੇ ਨਾਲ ਕਈ ਵਾਰੀ ਗਰਮੀ ਆ ਜਾਂਦੀ ਆ, ਜ਼ਿਆਦਾ ਮੀਂਹ, ਸੋਕਾ, so many things। ਕਿੱਦਾਂ ਦੀਆਂ ਕੰਡੀਸ਼ਨਸ ਕਵਰ ਹੁੰਦੀਆਂ ਆ ਇਸ ਜਿਹੜੀ crop insurance ਦੇ ਵਿੱਚ? ਜਿਹੜਾ ਵੀ ਤੁਹਾਡੇ ਮਨ 'ਚ ਨੈਚੁਰਲ ਡਿਜ਼ਾਸਟਰ ਸੋਚ ਹੁੰਦਾ, ਉਹ ਕਵਰਡ ਹੀ ਹੋਣਾ ਆ, ਠੀਕ ਹੈ, weather related, right? So wind, hail, heat, freezing temperatures, excess moisture, drought, fire, ਜੇ naturally caused ਆ, they're mostly weather perils ਜਿਹੜੇ ਵੀ ਆਪਾਂ ਸੋਚ ਸਕਦੇ ਹਾਂ, ਉਹ ਕਵਰਡ ਆ। ਕ੍ਰਿਟੀਕਲ ਫਾਰਮਰ ਦੀ ਇਹ ਰਿਸਪੌਂਸਿਬਿਲਿਟੀ ਆ ਵੀ ਜੇ ਸਾਡੇ ਨੁਕਸਾਨ ਹੋਇਆ ਆ, ਤੇ ਆਪਾਂ ਏਜੰਟ ਨੂੰ ਕਾਲ ਕਰਨਾ ਆ ਵੀ ਸਾਡੇ ਡੈਮੇਜ ਹੋ ਗਿਆ ਆ। ਕਦੋਂ ਬੈਸਟ ਟਾਈਮ ਹੁੰਦਾ ਹੈ ਕਾਲ ਕਰਨ ਦਾ? ਸਮਟਾਈਮਸ ਡਿਫਿਕਲਟ ਆ ਅਸੈਸ ਕਰਨਾ ਵੀ ਸਾਡੇ ਹੋਇਆ ਆ ਡੈਮੇਜ ਜਾਂ ਨਹੀਂ ਹੋਇਆ। ਓਕੇ, ਪਰ ਪ੍ਰੀਕਾਸ਼ੀਅਸ ਹੋ ਕੇ ਯੂ ਸ਼ੁਡ ਕਾਲ ਨੋ ਮੈਟਰ ਵਾਟ। ਕਈ ਵਾਰੀ ਤੁਹਾਨੂੰ ਮਿਡਲ ਆਫ ਦ ਸੀਜ਼ਨ ਜਾ ਕੇ ਪਤਾ ਲੱਗਦਾ ਵੀ ਫਸਲ ਤੇ ਕਾਫੀ ਡੈਮੇਜ ਹੋਈ ਆ, ਜਾਂ ਕ੍ਰਪ ਘੱਟ ਆ ਕਾਫੀ, ਤੁਸੀਂ ਉਦੋਂ ਕਾਲ ਕਰ ਲਓ। ਸੋ ਇਟਸ ਮੋਸਟ ਇੰਪੋਰਟੈਂਟ ਵੀ ਆਪਾਂ ਹਾਰਵੈਸਟ ਤੋਂ ਪਹਿਲੋਂ ਕਾਲ ਕਰਕੇ ਨੋਟੀਫਾਈ ਕਰੀਏ। ਤੁਸੀਂ ਏਜੰਟ ਨੂੰ ਨੋਟੀਫਾਈ ਕਰੋ, ਉਹਨੇ ਗਾਂ ਇੰਸ਼ੋਰੈਂਸ ਕੈਰੀਅਰ ਨੂੰ ਨੋਟੀਫਾਈ ਕਰਨਾ, ਠੀਕ ਹੈ, ਤੇ ਉਹਨਾਂ ਦੇ ਐਡਜਸਟਰ, ਜਿੱਦਾਂ ਆਪਣੇ ਕਾਰ ਐਕਸੀਡੈਂਟ ਦੇ ਐਡਜਸਟਰ ਆ, ਉਹਨਾਂ ਨੇ ਤੁਹਾਨੂੰ ਕਾਲ ਕਰਕੇ ਫੀਲਡ ਵਿਜ਼ਿਟ ਜੇ ਲੋੜ ਆ ਕਰੂਗੇ ਆ ਕੇ, ਅਦਰਵਾਈਜ਼ ਸਾਡੇ ਨਾਲ ਡਾਕੂਮੈਂਟੇਸ਼ਨ ਕਰ ਲੈਣਾ ਵੀ ਕਿਹੜਾ ਡੈਮੇਜ ਹੋਇਆ ਤੁਹਾਡੇ ਬੇਸ ਤੇ, ਐਂਡ ਤੁਹਾਡੀ ਪਲਾਨ ਕੀ ਆ, ਰਾਈਟ? ਸੋ ਦਿਸ ਈਅਰ ਜਿੱਦਾਂ ਹੁਣ ਇਫ ਗਰੋਵਰ ਕੋ 200 ਪਾਉਂਡ ਐਵਰੇਜ ਨਿਕਲੀ ਆ, ਉਹਨਾਂ ਦੀ ਪਲਾਨ ਸੀਗੀ ਵੀ ਅਸੀਂ ਹਾਰਵੈਸਟ ਤੱਕ ਨਹੀਂ ਕਰਨੀ ਬਾਈ, ਠੀਕ ਹੈ। ਸੋ ਇੰਸ਼ੋਰੈਂਸ ਨੇ ਉਦੋਂ ਹੀ ਐਡਜਸਟਰ ਨੇ ਜਾ ਕੇ ਅਪਰੇਜ਼ ਕਰ ਲੈਣਾ ਕ੍ਰਪ ਵੀ ਓਕੇ ਇੱਥੇ ਕਿੰਨਾ ਗੁੱਡ ਫਰੂਟ ਆ,
ਉਹ ਬੇਸਿਕਲੀ ਡਿਡਕਟ ਕਰਕੇ ਆਪਣੀ ਗਰੰਟੀ ਤੋਂ ਕਲੇਮ ਪੇ ਕਰਕੇ ਤੇ ਤੁਹਾਡਾ ਡਨ ਆ ਤੁਸੀਂ। ਸੋ ਇਹ ਜਿਹੜੇ ਐਡਜਸਟਰ ਆਰ ਦੇ ਲਾਈਕ USDA ਦੇ ਨਾਲ ਹੁੰਦੇ ਆ ਜਾਂ ਇੰਸ਼ੋਰੈਂਸ ਵਾਲਿਆਂ ਦੇ ਆਪਣੇ ਪ੍ਰਾਈਵੇਟ ਐਡਜਸਟਰ ਹੁੰਦੇ ਆ? ਯੈਸ, ਸੋ ਜਿਹੜੀ ਇਹ ਗਵਰਨਮੈਂਟ ਬੇਸਡ ਸਿਸਟਮ ਆ, ਇਹਨਾਂ ਨੇ ਮੁੜ ਕੇ ਅੰਡਰਰਾਈਟਰਸ ਰੱਖੇ ਆ ਇੰਸ਼ੋਰੈਂਸ ਵਾਲੇ। ਸੋ ਦੇਰਸ ਲੋਟਸ ਆਫ ਕੈਰੀਅਰਸ ਆਫ ਦੀ ਇੰਸ਼ੋਰੈਂਸ, ਤੇ ਇੰਸ਼ੋਰੈਂਸ ਕੈਰੀਅਰਸ ਦੀ ਇੰਸ਼ੋਰੈਂਸ ਅਸੀਂ ਵੇਚ ਦੇਂਗਾ। ਸੋ ਜਸਟ ਟੂ ਨੇਮ ਅ ਫਿਊ, ਜਿੱਦਾਂ ਹੁਣ ਪ੍ਰੋਡਿਊਸਰਸ ਹੈਗੇ ਆ, ਪ੍ਰੋ ਹੈਗ ਵਾਲੇ ਆ, ਇਹ ਲੋਕਲ ਕੰਪਨੀ ਤੇ ਕਲੋਵਿਸ ਚ ਆ, RCIS ਆ ਫ੍ਰੈਸਨੋ ਚ, ਰੇਨ ਐਂਡ ਹੇਲ ਆ ਫ੍ਰੈਸਨੋ ਚ, ਹਡਸਨ ਵਾਲੇ ਆ। there's lots of carriers of the insurance, ਉਹਨਾਂ ਨੇ ਆਪਣੇ ਆਪਣੇ ਐਡਜਸਟਰ ਹਾਇਰ ਕੀਤੇ ਆ। ਠੀਕ ਹੈ। ਸੋ ਯੂ ਨੋ ਸਰਵਿਸ ਬੇਸਡ ਬਿਜ਼ਨਸ ਆ, ਰਾਈਟ? ਸੋ ਜਿੱਦਾਂ ਹੁਣ ਅਸੀਂ ਏਜੰਟ ਆ, we want ਸਾਡੇ growers and clients to have good service. ਸੋ ਜਿਹੜਾ ਐਡਜਸਟਰ ਜਾਊਗਾ ਉਹ ਐਕਸਪੀਰੀਅੰਸਡ ਚਾਹੀਦਾ ਆ, ਰਾਈਟ? ਫ੍ਰੈਂਡਲੀ ਚਾਹੀਦਾ ਆ obviously, and ਅਸੀਂ ਵੀ ਬਿਜ਼ਨਸ ਸਾਡਾ ਪਲੇਸ ਕਰਨਾ ਆ ਜਿੱਥੇ ਬੈਸਟ ਸਰਵਿਸ ਮਿਲਦੀ ਮੋਰਿਓ। not only farmer ਨੇ ਪਲੇਸ ਕਰਨਾ ਜਿੱਥੇ ਉਹਨਾਂ ਨੂੰ ਬੈਸਟ ਸਰਵਿਸ ਮਿਲਦੀ, ਪਰ ਅਸੀਂ farmer ਨੂੰ ਗਾਂ ਪਲੇਸ ਕਰਨਾ ਜਿੱਥੇ ਸਾਨੂੰ ਬੈਸਟ ਫੀਲ ਆ ਵੀ ਇਹ ਗੁੱਡ ਸਰਵਿਸ ਦੇ ਰਹੇ ਸਾਡੇ ਕਲਾਇੰਟਸ ਨੂੰ। ਜੀ ਗੁਰਬਾਲ, ਮੈਂ ਇੱਥੇ ਵੀ ਪੁੱਛਣਾ ਚਾਹੁੰਦਾ ਵੀ ਰੀਸੈਂਟਲੀ ਆਪਾਂ ਦੇਖ ਰਹੇ ਹਾਂ ਵੀ ਪਾਣੀ ਥੱਲੇ ਜਾ ਰਿਹਾ ਲਗਾਤਾਰ। ਆਈ ਨੋ ਕ੍ਰੌਪ ਦੇ ਨਾਲ ਤਾਂ ਨਹੀਂ ਰਿਲੇਟਡ, ਪਰ ਕੀ ਫਾਰਮਰਸ ਦੇ ਕੋਲ ਕੋਈ ਲਾਈਕ ਖੇਤ ਦੇ ਹਿਸਾਬ ਦੇ ਨਾਲ ਕੋਈ ਏਦਾਂ ਦੀ ਇੰਸ਼ੋਰੈਂਸ ਆ? ਕਿਉਂਕਿ ਜੇ ਬੋਰ ਡੂੰਘਾ ਕਰਾਉਣਾ ਆ, ਕੁਛ ਕਰਾਉਣਾ ਆ, ਇਟਸ ਅ ਹਿਊਜ ਕਾਸਟ, ਤੇ ਜੇ ਪਾਣੀ ਨਹੀਂ ਹੋਊਗਾ ਤਾਂ ਓਬਵੀਅਸਲੀ ਕ੍ਰੌਪ ਦੇ ਉੱਤੇ ਵੀ ਇੰਪੈਕਟ ਪੈਣਾ ਆ। ਕੀ ਇਦਾਂ ਦੇ ਵੀ ਕੁਝ ਪ੍ਰੋਗਰਾਮ ਤੁਸੀਂ ਸੋਚ ਰਹੇ ਆ ਵੀ ਆਉਣਗੇ ਜਾਂ ਆ ਸਕਦੇ ਆ ਜਾਂ ਕੁਛ ਆਉਣ ਇਦਾਂ? ਇਸ ਵੇਲੇ ਕ੍ਰੌਪ ਇੰਸ਼ੋਰੈਂਸ ਮੁਤਾਬਕ ਬੇਸਿਕਲੀ ਜੇ ਆਪਣਾ ਸੀਜ਼ਨ ਦੇ ਵਿੱਚ ਇਸ਼ੂ ਹੋ ਰਿਹਾ ਵੈਲ ਦੇ ਨਾਲ, ਮੀਨਿੰਗ ਵੀ ਵਾਟਰ ਟੇਬਲ ਡ੍ਰੌਪ ਹੋ ਰਿਹਾ, ਇਹ ਡਰਾਊਟ ਰਿਲੇਟਡ ਆ। Drought is a covered peril, okay, from federal government policy. ਠੀਕ ਹੈ। ਸੋ ਜਿਹੜਾ ਤੁਹਾਡਾ ਕ੍ਰੌਪ ਆ, ਲਾ ਲਓ 2023 ਦਾ ਕ੍ਰੌਪ ਆ, ਜੇ 2023 ਗਰੋਇੰਗ ਸੀਜ਼ਨ ਦੇ ਵਿੱਚ ਆਪਣੀ ਵੈਲ ਨੂੰ ਪ੍ਰੋਬਲਮ ਪੈਂਦੀ ਆ, as far as not mechanical but water table drop ਹੋ ਰਿਹਾ ਆ, ਉਹ ਫਸਲ ਤੁਹਾਡੀ covered ਆ ਜਿਹੜੀ ਤੁਸੀਂ ਇੰਸ਼ੋਰੈਂਸ ਲਈ ਆ। ਸੋ ਜਿੱਦਾਂ ਤੁਸੀਂ ਗੱਲ ਕਰ ਰਹੇ ਆ ਹੁਣ ਅੱਜ ਦੇ ਸਮੇਂ 'ਚ, it's important to have coverage ਜਿਹੜੇ ਹਿਸਾਬ ਨਾਲ ਚੱਲ ਰਿਹਾ ਕੰਮ, especially wells ਦਾ। As far as coverage for the well or the expense of a new well, I haven't heard of anything. Okay. And that's probably going to be more from the private sector. ਠੀਕ ਹੈ। ਤੇ ਜਿੱਦਾਂ ਹੁਣ well ਆ, ਰਾਈਟ, ਇਸ ਸਾਲ ਦੀ ਔਰ ਆਉਂਦੇ ਸਾਲ ਦੀ ਫਸਲ ਤੁਹਾਡੀ covered ਆ, but the following year if you don't have a new well, ਤੇ ਇਹਨਾਂ ਨੇ ਇੰਸ਼ੋਰੈਂਸ probably ਤੁਹਾਨੂੰ ਨਹੀਂ ਦੇਣੀ, ਰਾਈਟ? ਕਿਉਂਕਿ ਤੁਸੀਂ ਇਰੀਗੇਟ ਕਰਨੀ, ਕ੍ਰੌਪ ਨਹੀਂ ਗਰੋ ਕਰ ਸਕਦੇ, ਰਾਈਟ? ਸੋ ਕਰੈਕਟਿਵ ਮੈਜਰ ਕੋਈ ਕੀਤਾ ਨਹੀਂ, ਰਾਈਟ, or you couldn't afford it or whatever it is. ਸੋ ਇਦਾਂ ਹੀ ਕੋਈ ਬਿਮਾਰੀਆਂ ਵੀ ਜਿਹੜੀਆਂ ਕ੍ਰੌਪ ਨੂੰ ਜੇ ਕੋਈ ਲੱਗ ਜੇ ਉਹ ਵੀ ਕਵਰ ਹੁੰਦੀਆਂ ਆ, ਕ੍ਰੌਪ ਦੀ ਜਿਹੜੀ ਯੀਲਡ ਦੇ ਉੱਤੇ ਜਿਹੜਾ ਅਸਰ ਪਾਉਂਦੀਆਂ? Disease is covered, but it needs to be tied back to weather. ਠੀਕ ਹੈ। ਜੇ ਹੁਣ ਆਪਾਂ ਕੁਛ ਨਹੀਂ ਕਰ ਰਹੇ, ਵਾਈ ਵੀ ਨਹੀਂ ਕਰ ਰਹੇ, let's say ਆਪਾਂ ਇਨਵੈਸਟਰ ਆ, ਨਿਊਯਾਰਕ 'ਚ ਬੈਠੇ and no one's doing anything, ਇਹਨਾਂ ਨੇ ਆ ਕੇ ਕਹਿਣਾ ਵੀ this is not a insured cause of loss, ਇਹ uninsured cause of loss ਆ। ਬਟ ਜੇ ਆਪਾਂ ਪੂਰੀ ਕੋਸ਼ਿਸ਼ 'ਚ ਫਾਰਮਿੰਗ ਕਰ ਰਹੇ ਆ ਤੇ ਹੁਣ you know ਮੀਂਹ ਪੈ ਗਿਆ ਆ ਬਦਾਮਾਂ 'ਚ ਤੇ ਆਪਾਂ ਹੁਣ ਸਪਰੇ ਕਰਨੀ ਆ, you know as long as you're taking all of your corrective measures, ਜਿੰਨਾ ਤੁਸੀਂ ਕੰਟਰੋਲ ਕਰ ਸਕਦੇ ਆ, and it's weather related, then it is a covered peril, yes. ਠੀਕ ਹੈ। ਫਿਰ ਪਰ ਬੂਟਿਆਂ ਨੂੰ ਕਵਰੇਜ ਕੋਈ ਨਹੀਂ ਗੀ, ਕ੍ਰਾਪ ਨੂੰ ਕਵਰੇਜ ਹੈ। yes, exactly. ਪ੍ਰਾਈਵੇਟਲੀ ਵੀ ਬੂਟਿਆਂ ਦੀ ਕੋਈ ਕਵਰੇਜ ਨਹੀਂ ਹੁੰਦੀ ਇਦਾਂ? I think other than your property and casualty coverage ਜਿਹੜੀ ਆ, but I don't know ਵੀ ਉਹਦੇ 'ਚ ਕੋਈ disease ਦੀ ਕੋਈ ਕਵਰੇਜ ਹੋ ਸਕਦੀ ਆ, or let's say you know ਕੋਈ natural disaster ਹੁੰਦਾ ਹੈ ਤੇ ਤੁਹਾਡਾ ਸਾਰਾ I mean orchard ਜੇ ਅਜੇ ਤੱਕ ਕਿਸੇ ਨੂੰ ਨਹੀਂ ਲੋੜ ਪਈ, we don't know about future, but so far it's been without it. Yes, exactly, right. In crop insurance program ਸਿਰਫ crop ਤੇ ਬੇਸ ਤੇ ਰਹਿੰਦਾ ਹੈ। ਸੋ ਬਿਲਕੁਲ, ਸੋ ਗੁਰਬਾਲ ਹੁਣੀ ਆਪਾਂ ਨੂੰ ਅੱਜ ਜਿਹੜੇ ਕ੍ਰੌਪ ਇੰਸ਼ੋਰੈਂਸ ਦੇ ਬਾਰੇ ਜਿਹੜਾ ਉਹ ਦੱਸ ਰਹੇ ਆ, ਸੋ ਜਾਣਕਾਰੀਆਂ ਦੇ ਰਹੇ ਆ। ਸੋ ਹੁਣ ਜਿੱਦਾਂ ਤੁਸੀਂ ਕ੍ਰੌਪ ਦੀ ਗੱਲ ਕੀਤੀ ਸੀ, ਰੀਸੈਂਟਲੀ ਆਪਾਂ ਦੇਖਿਆ ਵੀ ਝਾੜ ਕੀਤਾ ਸੀਗਾ ਬਦਾਮਾਂ ਦਾ, ਅਤੇ ਚੇਤੇ ਮੀਂਹ ਪੈ ਗਿਆ, ਪਰ ਇਹ ਜਿਹੜੇ ਬਦਾਮ ਆ ਉਹਨਾਂ ਨੂੰ ਕਈ ਤਰੀਕੇ ਦੀ ਜਿਹੜੀ ਹਾਰਵੈਸਟਡ ਜਿਹੜਾ ਬਦਾਮ ਉਹਨੂੰ ਪ੍ਰੋਬਲਮ ਵੀ ਜਿਹੜੀ ਉਹ ਆ ਗਈ ਆ। ਸੋ ਉਸ ਮਾਮਲੇ ਦੇ ਵਿੱਚ
ਕਾਲ ਕਿਹਨੂੰ ਕਰਨੀ ਹੁੰਦੀ ਆ ਫਾਰਮਰ ਨੇ? ਤੁਹਾਨੂੰ ਏਜੰਟ ਨੂੰ ਕਰਨੀ ਹੁੰਦੀ ਆ, ਸਿੱਧਾ ਕੰਪਨੀ ਨੂੰ ਕਰਨੀ ਹੁੰਦੀ ਆ? ਮਤਲਬ who do they call and how do you assess? ਫਿਰ ਉਹ ਪ੍ਰੋਸੈਸ ਕੀ ਆ? ਸੋ ਤੁਹਾਡਾ ਪੁਆਇੰਟ ਆਫ ਕੰਟੈਕਟ ਫਾਰਮਰ ਦਾ ਹੈਗਾ ਏਜੰਟ, ਠੀਕ ਹੈ। ਤੇ ਏਜੰਟ ਦੀ ਰਿਸਪੌਂਸਿਬਿਲਿਟੀ ਹੈਗੀ ਆ ਵੀ ਅਸੀਂ ਕਲੇਮ ਇਹਨਾਂ ਦਾ ਓਪਨ ਕਰਨਾ ਤੇ ਇੰਸ਼ੋਰੈਂਸ ਕੈਰੀਅਰ ਨੂੰ ਨੋਟੀਫਾਈ ਕਰਨਾ ਵੀ ਕਿਹੜਾ ਕਿਹੜਾ ਨੁਕਸਾਨ ਹੋ ਚੁੱਕਾ। ਤੇ ਉਸ ਤੋਂ ਬਾਅਦ ਅਡਜਸਟਰ ਅਸਾਈਨ ਹੁੰਦਾ ਆ। ਅਡਜਸਟਰ ਨੇ ਫਾਰਮਰ ਨੂੰ ਕੰਟੈਕਟ ਕਰਨਾ ਆ ਵੀ ਵਾਟਸ ਗੋਇੰਗ ਔਨ, ਹੋਇਆ ਕੀ ਆ, ਕੀ ਸਿਚੁਏਸ਼ਨ ਆ ਆਪਣੀ, ਆਪਾਂ ਹਾਰਵੈਸਟ ਫਿਨਿਸ਼ ਕਰ ਲੈਣੀ ਆ, ਨਹੀਂ ਹੋਣੀ ਫਿਨਿਸ਼, ਸੋ ਔਨ ਸੋ ਫੋਰਥ। ਸੋ ਜਿਹੜੀ ਐਡਜਸਟਮੈਂਟ ਪ੍ਰੋਸੈਸ ਆ ਉਹ ਐਡਜਸਟਰ ਦੀ ਰਿਸਪੌਂਸਿਬਿਲਿਟੀ ਆ, ਤੇ ਕਲੇਮ ਫਾਈਨਲਾਈਜ਼ ਕਰਨ ਦੀ ਵੀ ਐਡਜਸਟਰ ਤੱਕ ਰਿਸਪੌਂਸਿਬਿਲਿਟੀ ਆ। ਏਜੰਟ ਦੀ ਸਿਰਫ ਜ਼ਿੰਮੇਵਾਰੀ ਇਹ ਹੁੰਦੀ ਆ ਵੀ ਅਸੀਂ ਕਲੇਮ ਓਪਨ ਕਰਨਾ ਤੇ ਮੇਕ ਸ਼ੋਰ ਕਰਨਾ ਆ ਵੀ ਸਾਡਾ ਜਿਹੜਾ ਫਾਰਮਰ ਆ ਉਹਨੂੰ ਕੰਟੈਕਟ ਮਿਲ ਚੁੱਕੀ ਆ ਐਡਜਸਟਰ ਦੀ, ਐਂਡ ਉਹ ਕਮਿਊਨੀਕੇਸ਼ਨ ਚੱਲ ਰਹੀ ਆ। It varies as far as damage ਕੀ ਆ, ਕਦੋਂ ਡੈਮੇਜ ਹੋਇਆ ਆ, ਪਲਾਨ ਆਫ ਐਕਸ਼ਨ ਕੀ ਆ, ਵੀ ਜੇ ਤਾਂ ਹਾਰਵੈਸਟ ਹੋ ਜਾਣੀ ਆ ਸਾਰੀ ਫਿਨਿਸ਼, ਫਿਰ ਆਪਣੇ ਐਂਡ ਰਿਜ਼ਲਟ ਦੇ ਨੰਬਰ ਤਾਂ ਆ ਹੀ ਜਾਣੇ ਆ, ਤੇ ਜਦੋਂ ਉਹ ਨੰਬਰ ਆ ਗਏ, ਜੇ ਗਰੰਟੀ ਤੋਂ ਘੱਟ ਆ ਕਲੇਮ ਪੇ ਹੋਊਗਾ, ਜੇ ਨਹੀਂ ਗੀ ਘੱਟ ਕਲੇਮ ਕਲੋਜ਼ ਹੋ ਜਾਊਗਾ ਐਂਡ ਯੂ ਮੂਵ ਫਾਰਵਰਡ। ਯੂਜੂਅਲੀ ਕਦੋਂ ਇੰਸ਼ੋਰੈਂਸ ਜੇ ਕੋਈ ਕਲੇਮ ਹੁੰਦਾ ਕਦੋਂ ਪੇ ਕਰਦਾ ਹੈ? ਸੋ ਜਦੋਂ ਕਲੇਮ ਫਾਈਨਲਾਈਜ਼ ਹੋ ਜਾਂਦਾ within 7 to 10 days ਚੈੱਕ ਆ ਜਾਂਦੀ ਹੈ ਤੁਹਾਡੀ। ਠੀਕ ਹੈ। ਬਿਗੇਸਟ ਥਿੰਗ ਆ ਵੀ ਫਾਈਨਲਾਈਜ਼ ਕਦੋਂ ਹੋਣਾ। ਸੋ ਇਸ ਵੇਲੇ ਜਿੱਦਾਂ ਹੁਣ ਆਲਮੰਡ ਗਰੋਵਰਸ ਆ, ਮੋਸਟ ਗਰੋਵਰਸ ਨੂੰ ਨੰਬਰ ਮਿਲੇ ਹੀ ਨਹੀਂ ਹਜੇ, ਰਨ ਨਹੀਂ ਹੋਏ ਹੋਲਰ ਸ਼ੈਲਰ ਤੋਂ ਜਾਂ ਪ੍ਰੋਸੈਸਰ ਤੋਂ, ਗ੍ਰੇਡ ਨਹੀਂ ਆਏ ਹਜੇ ਤੱਕ। ਸੋ ਫਾਈਨਲ ਡਿਲੀਵਰੀ ਰਿਪੋਰਟ ਜਦੋਂ ਮਿਲ ਗਈ ਉਦੋਂ ਉਹਨਾਂ ਨੇ ਬੇਸਿਕਲੀ ਸਾਨੂੰ ਕਾਲ ਕਰਨਾ ਵੀ ਸਾਡੀ ਰਿਪੋਰਟ ਆ ਗਈ ਆ, ਵੀ ਤੁਸੀਂ ਐਡਜਸਟਰ ਨੂੰ ਘੱਲ ਦਿਓ ਜਾਂ ਅਸੀਂ ਡਾਇਰੈਕਟਲੀ ਘੱਲ ਦਿੰਦੇ ਆ। ਉਹਨਾਂ ਨੂੰ ਦੇ ਕੇ ਐਨਾਲਾਈਜ਼ ਉਹ ਕਰਦੇ ਆ, ਤੇ ਜੇ ਆਪਣੀ ਫੀਲਡ ਬਾਈ ਫੀਲਡ ਗਰੰਟੀ ਤੋਂ ਘੱਟ ਆ ਦੇ ਵਿਲ ਪੇ ਦ ਕਲੇਮ। ਸੋ ਰੀਸੈਂਟਲੀ ਜਦੋਂ ਤੁਸੀਂ ਨਾਰਥ ਦੀ ਵੀ ਗੱਲ ਕੀਤੀ ਸੀ, ਯੂਬਾ ਸਿਟੀ ਦਾ ਉੱਧਰਲੇ ਪਾਸੇ, ਇਸ ਵਾਰ ਫਰੀਜ਼ ਜਿਹੜੀ ਉੱਥੇ ਥੋੜੀ ਜ਼ਿਆਦਾ ਪੈ ਗਈ, ਈਵਨ ਉੱਥੇ ਦੇ ਜਿਹੜੇ ਪ੍ਰੂਨਸ ਹੈਗੇ ਆ ਉਹ ਸਾਰਿਆਂ ਦੇ ਉੱਤੇ ਵੀ ਜਿਹੜਾ ਇਸਦਾ ਕਾਫੀ ਬੈਡ ਅਸਰ ਜਿਹੜਾ ਓਵਰਆਲ ਰਿਹਾ। ਕੀ ਇਦਾਂ ਦੇ ਸੀਜ਼ਨ ਆਉਣ ਦੇ ਨਾਲ ਉਸ ਤੋਂ ਨੈਕਸਟ ਈਅਰ ਫਿਰ ਪ੍ਰੀਮੀਅਮਸ ਬਹੁਤ ਜ਼ਿਆਦਾ ਇਨਕਰੀਜ਼ ਕਰ ਜਾਂਦੇ ਆ ਜਾਂ ਦੇ ਸਟਿਲ ਸਟੇ ਤਕਰੀਬਨ ਸੇਮ ਹੀ ਰਹਿੰਦੇ? ਰੀਅਲੀ ਗੁੱਡ ਕੁਐਸਚਨ ਤੁਹਾਡਾ। ਸੋ ਪ੍ਰੀਮੀਅਮ ਕਵਰੇਜ ਵੈਲਿਊ ਦੇ ਬੇਸ ਤੇ ਆ, ਤੇ ਕਵਰੇਜ ਵੈਲਿਊ ਤੁਹਾਡੀ ਪ੍ਰੋਡਕਸ਼ਨ ਦੇ ਬੇਸ ਤੇ ਆ, ਤੇ ਪ੍ਰੋਡਕਸ਼ਨ ਤੁਹਾਡੀ 10 ਸਾਲ ਐਵਰੇਜ ਦੇ ਬੇਸ ਤੇ ਆ। ਸੋ ਤੁਹਾਡੀ ਬੈਡ ਈਅਰ ਜਿਹੜੀ ਆ ਉਹ ਵੀ ਐਵਰੇਜ ਦੇ ਵਿੱਚ ਆਉਣੀ ਆ, ਸੋ ਤੁਹਾਡੀ ਓਵਰਆਲ ਕਵਰੇਜ ਤੇ ਘਟਣੀ ਆ। ਸੋ ਪ੍ਰੀਮੀਅਮ ਵੀ ਤੁਹਾਡਾ ਉਸ ਹਿਸਾਬ ਨਾਲ ਡਾਊਨ ਆ ਜਾਣਾ ਹੈ। ਸੋ ਪ੍ਰੀਮੀਅਮਸ ਨਾਟ ਗੋਇੰ ਟੂ ਸਕਾਈ ਰਾਕਟ ਕਿਉਂਕਿ ਤੁਹਾਡਾ ਕਲੇਮ ਹੋ ਗਿਆ। ਇਹ ਪਾਲਿਸੀਆਂ ਦੇ ਵਿੱਚ ਪ੍ਰੀਮੀਅਮ ਤੁਹਾਡਾ ਬੇਸਿਕਲੀ ਚੱਲਣਾ ਆ ਕਵਰੇਜ ਮੁਤਾਬਕ। ਸੋ ਇਦਾਂ ਨਹੀਂਗਾ ਵੀ ਤੁਹਾਨੂੰ ਫਰਾਸਟ ਡੈਮੇਜ ਹੋ ਗਈ, ਤੁਹਾਡਾ ਕਲੇਮ ਮਿਲ ਗਿਆ ਐਂਡ ਨੈਕਸਟ ਈਅਰ ਤੁਹਾਡੀ ਪ੍ਰੀਮੀਅਮ ਡਬਲ ਜਾਂ ਟ੍ਰਿਪਲ ਹੋ ਜਾਣੀ। ਇਟਸ ਨਥਿੰਗ ਲਾਈਕ ਦੈਟ। ਤੇ ਇਹਨਾਂ ਦੇ ਬਹੁਤ ਗਰੋਅਰ ਫਰੈਂਡਲੀ ਪ੍ਰੋਸੈਸ ਬਣਾਏ ਆ ਵੀ ਜੇ ਤੁਹਾਡਾ ਨੁਕਸਾਨ ਹੁੰਦਾ ਵੀ ਆ ਦਿਸ ਈਅਰ, ਇੱਕੋ ਦਮ ਜਲਦੀ ਤੁਹਾਡੀ ਗਰੰਟੀ ਅਗਲੇ ਸਾਲ ਨਹੀਂ ਘਟਦੀ। ਇਹਨਾਂ ਨੇ ਹਬਸ ਬਣਾਏ ਆ ਵੀ ਤੁਹਾਡੀ ਯੀਲਡ ਉੱਥੇ ਟਿਕੀ ਰਹੇ, ਜਾਂ 10% ਤੋਂ ਵੱਧ ਅਸੀਂ ਘਟਾਉਣ ਨਹੀਂ ਦੇਣੀ ਅਨਲੈਸ ਤੁਹਾਡੀ ਐਵਰੀ ਈਅਰ ਕੋਈ ਇਸ਼ੂ ਆ, ਫਿਰ ਇਹਨਾਂ ਨੇ ਕਹਿ ਦੇਣਾ ਵੀ ਇਹ ਡਿਕਲਾਈਨਿੰਗ ਔਰਚਰਡ ਆ ਜਾਂ ਵਿਨਯਰਡ ਆ, ਵੀ ਇਹਦੀ ਗਰੰਟੀ ਘਟਾ ਦਿਓ ਉਸ ਹਿਸਾਬ ਨਾਲ। ਸੋ ਗਰੋਅਰ ਫਰੈਂਡਲੀ ਪ੍ਰੋਗਰਾਮ ਆ। It's designed to help the grower and today ਤੁਹਾਨੂੰ ਇਹ ਰਿਸਕ ਮੈਨੇਜਮੈਂਟ ਟੂਲ ਆ ਇੱਕ ਬਹੁਤ ਵੱਡਾ, ਵੀ ਤੁਸੀਂ ਕਿਹੜੇ ਤਰੀਕੇ ਨਾਲ ਚੱਲਣਾ ਆ, ਕਿਹੜੇ ਤਰੀਕੇ ਨਾਲ ਆਪਣੀ ਆਪਣੇ ਐਕਸਪੈਂਸਿਸ ਕੀ ਆ, ਤੇ ਉਨੀ ਐਟਲੀਸਟ ਕਵਰੇਜ ਆਪਾਂ ਲੈਣੀ ਆ। But like you said earlier, 70-75% is a favorable level of coverage. Yeah, subsidy ਵੀ ਉੱਤੇ ਸਹੀ ਆ, you probably get the most bang for your buck in that range. ਬਿਲਕੁਲ ਜੀ। ਸੋ ਡੈਫੀਨੇਟਲੀ ਆਈ ਹੋਪ ਵੀ ਅੱਜ ਆਪਣੇ ਜਿੰਨੇ ਵੀ ਖਾਸ ਕਰਕੇ ਖੇਤੀ ਦੇ ਨਾਲ ਜੁੜੇ ਨੇ, ਕੋਈ ਸੋਚ ਰਿਹਾ ਆ ਇੱਧਰਲੇ ਪਾਸੇ ਨੂੰ ਆਉਣ ਨੂੰ, ਜਾਂ ਜਿਹੜਾ ਕੋਈ ਹੈਗਾ ਆ ਤਾਂ ਉਹਨਾਂ ਨੂੰ ਇੱਕ ਜਾਣਕਾਰੀ ਵਧੀਆ ਜਿਹੜੀ ਉਹ ਮਿਲੀ ਹੋਊਗੀ। ਬਾਕੀ ਜੇ ਤੁਹਾਡੇ ਕੋਈ ਕੁਐਸਚਨਸ ਹੋਣ ਤਾਂ ਤੁਸੀਂ ਡਾਇਰੈਕਟ ਕਰ ਸਕਦੇ ਹੋ ਗੁਰਪਾਲ ਹੋਣਾ ਦੇ ਨਾਲ, ਜਾਂ ਪੱਗ ਜਿਹੜਾ ਹੈਗੀ ਆਰਗੇਨਾਈਜੇਸ਼ਨ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਗੁਰਪਾਲ, ਜੇ ਤੁਸੀਂ ਆਪਣਾ ਨੰਬਰ ਸ਼ੇਅਰ ਕਰਨਾ ਚਾਹੋ। Yeah, absolutely. So ਨੰਬਰ ਆਪਣਾ ਹੈਗਾ 559-213-2463, 559-213-2463। ਤੇ ਔਰ ਤੁਸੀਂ ਜਿੱਦਾਂ ਭਾਜੀ ਕਹਿੰਦੇ ਆ ਪੱਗ ਗਰੁੱਪ ਵਾਲੇ ਆਰਗੇਨਾਈਜੇਸ਼ਨ ਨੂੰ ਵੀ ਤੁਸੀਂ ਕੰਟੈਕਟ ਕਰ ਸਕਦੇ ਆ, ਆਪਣੇ ਜਸਵੀਰ ਸਿੱਧੂ ਭਾਜੀ ਨੂੰ, or anybody for that matter, and ਹੋਰ ਇਨਫੋਰਮੇਸ਼ਨ ਤੁਹਾਨੂੰ ਉਹ
ਦੇ ਸਕਦੇ ਦੇ ਸਕਦੇ ਆ। ਬਿਲਕੁਲ। ਸੋ ਪੱਗ ਦਾ ਇਹੀ ਮੇਨ ਮਕਸਦ ਹੈਗਾ ਆ ਵੀ ਵੱਧ ਤੋਂ ਵੱਧ ਇਨਫੋਰਮੇਸ਼ਨ ਐਜੂਕੇਸ਼ਨ ਜਿਹੜੀ ਆਪਣੇ ਜਿਹੜੇ ਫਾਰਮਰਸ ਆ ਉਹਨਾਂ ਨੂੰ ਪਤਾ ਲੱਗੇ, ਬਿਕੋਜ਼ ਜੇ ਕੋਈ ਫਾਰਮਿੰਗ ਦੇ ਵਿੱਚ ਆ ਰਿਹਾ ਬੰਦਾ ਕਈ ਵਾਰੀ ਇਹ ਜਿਹੜੀ ਕਾਸਟ ਆ ਉਹ ਅਸੈਸ ਨਹੀਂ ਕਰਦਾ, ਦੇਖਦਾ ਨਹੀਂ ਆ, ਬਟ ਈਅਰਲੀ ਕਾਸਟ ਆ ਜਿਹੜਾ ਤੁਹਾਡੇ ਨਾਲ ਐਡ ਹੋਣਾ ਆ। ਤੁਸੀਂ ਕਿੱਦਾਂ ਆਪਣੇ ਆਪਰੇਸ਼ਨਸ ਰਨ ਕਰਨੇ ਆ, ਕਿੱਦਾਂ ਬੁੱਕਸ ਨੂੰ ਬੈਲੈਂਸ ਕਰਨਾ ਆ, ਯੂ ਹੈਵ ਟੂ ਟੇਕ ਐਵਰੀਥਿੰਗ ਇਨ ਅਕਾਊਂਟ। ਭਾਜੀ ਜੇ ਆਪਾਂ ਸੋਚੀਏ ਬਿਜ਼ਨਸ ਤੌਰ ਤੇ ਲਾ ਲਓ ਵੀ ਆਪਾਂ ਟਰੱਕਿੰਗ ਬਿਜ਼ਨਸ ਸਟਾਰਟ ਕੀਤਾ ਆ, ਰਾਈਟ, ਤੇ ਫਾਰਮਿੰਗ ਬਿਜ਼ਨਸ ਸਟਾਰਟ ਕੀਤਾ ਇੱਧਰਲੇ ਬੰਨੇ। ਆਈ ਡੋਨਟ ਨੋ ਇਫ ਟਰੱਕਿੰਗ ਬਿਜ਼ਨਸ 'ਚ ਇਦਾਂ ਦੀ ਕੋਈ ਇੰਸ਼ੋਰੈਂਸ ਆ ਜਿਹੜੀ ਮੇਕ ਸ਼ੋਰ ਕਰੋਗੇ ਵੀ ਤੁਸੀਂ ਬਿਜ਼ਨਸ 'ਚ ਰਹੋਗੇ ਅਗਲੇ ਸਾਲ। ਫਾਰਮਿੰਗ 'ਚ ਤੁਹਾਡੇ ਜਿਹੜੇ ਬਿਗੇਸਟ ਰਿਸਕ ਫੈਕਟਰ ਇਹ ਵੈਦਰ ਦੇ ਆ ਜਿਹੜੇ ਤੁਸੀਂ ਨਹੀਂ ਕੰਟਰੋਲ ਕਰ ਸਕਦੇ, ਤੇ ਇਹਦੇ ਵਾਸਤੇ ਕਵਰੇਜ ਡਿਜ਼ਾਈਨ ਕੀਤੀ ਆ ਗਵਰਨਮੈਂਟ ਨੇ ਵੀ ਨੈਕਸਟ ਈਅਰ ਤੱਕ। ਐਗਜ਼ੈਕਟਲੀ, ਐਂਡ ਕੰਜ਼ਿਊਮਰ ਤੱਕ ਪ੍ਰੋਡਕਟ ਸਹੀ ਰਹੇ, ਰਾਈਟ। ਸੋ ਡੂ ਯੂ ਸਟਿਲ ਸੀ ਵੀ ਕਈ ਕੁਝ ਜਿਹੜੇ ਫਾਰਮਰਸ ਅਜੇ ਵੀ ਇੰਸ਼ੋਰੈਂਸ ਜਿਹੜੀ ਉਹ ਨਹੀਂ ਲੈਂਦੇ ਜਾਂ ਘੱਟ ਲੈਂਦੇ ਆ ਜਾਂ ਇਦਾਂ ਆ? ਬਿਲਕੁਲ, ਹਰ ਇੱਕ ਗਰੋਵਰ ਦਾ ਰਿਸਕ ਅਸੈਸਮੈਂਟ ਸੈਪਰੇਟ ਹੁੰਦਾ ਆ। ਜਿਹੜਾ 10,000 ਏਕੜ ਗਰੋਵਰ ਆ ਉਹਦੀ ਰਿਸਕ ਡਿਫਰੈਂਟ ਆ, ਜਿਹੜਾ 20 ਏਕੜ ਫਾਰਮਰ ਆ ਉਹਦੀ ਰਿਸਕ ਡਿਫਰੈਂਟ ਆ। ਸੋ ਆਪਣੇ ਆਪਰੇਸ਼ਨ ਤੇ ਐਕਸਪੈਂਸਸ ਤੇ ਔਰ ਜਿੱਦਾਂ ਤੁਸੀਂ ਰਿਸਕ ਅਸੈਸ ਕਰਦੇ ਆ ਉਹ ਤਰੀਕੇ ਨਾਲ ਪਾਲਿਸੀ ਲੈਂਦੇ ਆ, ਐਂਡ ਉਹ ਤਰੀਕੇ ਨਾਲ ਅਸੀਂ ਪਾਲਿਸੀ ਸੈਲ ਕਰਦੇ ਆ ਵੀ ਜਿਹੜੀ ਆਈਟਮ ਤੁਹਾਨੂੰ ਲੋੜ ਆ ਉਹ ਆਪਾਂ ਕਿੱਦਾਂ ਟੇਲਰ ਕਰ ਸਕਦੇ ਆ ਤੁਹਾਡੇ ਆਪਰੇਸ਼ਨ ਲਈ, ਬਿਕਾਜ਼ ਦੈਟਸ ਦੀ ਓਨਲੀ ਵੇ ਯੂ ਕੈਨ ਮੂਵ ਫੋਰਵਰਡ। ਬਿਲਕੁਲ। ਸੋ ਸਬਜ਼ੀਆਂ ਤੋਂ ਲੈ ਕੇ ਹਰ ਤਰ੍ਹਾਂ ਦੇ ਜਿਹੜੇ ਟਰੀਜ਼ ਦੇ ਉਹਦੇ ਕ੍ਰੌਪਸ ਆ, ਉਹਨਾਂ ਦੀ ਜਿਹੜੀ ਫੈਡਰਲੀ ਬੈਕਡ ਇਹ ਜਿਹੜੀ ਕ੍ਰੌਪ ਇੰਸ਼ੋਰੈਂਸ ਆ ਉਹ ਤੁਸੀਂ ਲੈ ਸਕਦੇ ਆ। ਕਿਸੇ ਨੂੰ ਕੋਈ ਇਸ ਦੇ ਬਾਰੇ ਹੋਰ ਜਾਣਕਾਰੀ ਜਿਹੜੀ ਉਹ ਚਾਹੀਦੀ ਹੋਵੇ ਤਾਂ ਤੁਸੀਂ ਪੱਗ ਵਾਲਿਆਂ ਦੇ ਨਾਲ ਜਾਂ ਗੁਰਪਾਲ ਹੋਣਾ ਦੇ ਨਾਲ ਤੁਸੀਂ ਜ਼ਰੂਰ ਕੰਟੈਕਟ ਕਰਿਓ। ਸੋ ਸਾਡਾ ਅੱਜ ਦੇ ਪ੍ਰੋਗਰਾਮ ਕਰਨ ਦਾ ਮਕਸਦ ਇਹੀ ਸੀਗਾ ਵੀ ਆਪਾਂ ਇਸ ਦੇ ਬਾਰੇ ਵੱਧ ਤੋਂ ਵੱਧ ਜਾਣਕਾਰੀ ਦਈਏ। ਉਹ ਅਸੀਂ ਤੁਹਾਡੇ ਮੂੰਹ ਦੇ ਵਿੱਚ ਕੋਈ ਨੰਬਰ ਨਹੀਂ ਜਿਹੜਾ ਧੱਕਣਾ ਚਾਹੁੰਦੇ ਜਾਂ ਵੀ ਇਹਨਾਂ ਤੋਂ ਲਓ ਉਹਨਾਂ ਤੋਂ ਲਓ ਜ਼ਰੂਰ ਜੇ ਤੁਹਾਨੂੰ ਜ਼ਰੂਰਤ ਆ। ਸੋ ਡੈਫੀਨੇਟਲੀ ਕ੍ਰੌਪ ਇੰਸ਼ੋਰੈਂਸ ਦੇ ਬਾਰੇ ਤੁਸੀਂ ਸੋਚੋ ਜੇ ਤੁਸੀਂ ਅਜੇ ਤੱਕ ਨਹੀਂ ਸੋਚਿਆ। ਜੇ ਤੁਹਾਡੇ ਕੋਈ ਸ਼ੰਕੇ ਆ, ਸਵਾਲ ਨੇ, ਤਾਂ ਤੁਸੀਂ ਗੁਰਪਾਲ ਵਰਗੇ ਏਜੰਟਸ ਜਾਂ ਪੱਗ ਵਰਗੀ ਆਰਗੇਨਾਈਜੇਸ਼ਨ ਆ ਉਹਨਾਂ ਦੇ ਨਾਲ ਕੰਟੈਕਟ ਕਰੋ ਤਾਂ ਜੋ ਯੂ ਆਰ ਬੈਟਰ ਸਿਕਿਉਰ ਫॉर ਫਿਊਚਰ, ਵੀ ਤੁਸੀਂ ਆਪਣੇ ਭਵਿੱਖ ਨੂੰ ਜਿਹੜਾ ਆ ਇਸ ਫਾਰਮਿੰਗ ਦੇ ਵਿੱਚ ਜਿਹੜਾ ਉਹ ਬਚਾ ਕੇ ਰੱਖੋ। ਸੋ ਗੁਰਪਾਲ ਬਹੁਤ ਬਹੁਤ ਥੈਂਕ ਯੂ, ਤੁਸੀਂ ਆਏ ਤੇ ਗੱਲਬਾਤ ਕੀਤੀ। ਥੈਂਕ ਯੂ ਫॉर ਹੈਵਿੰਗ ਅਸ, ਥੈਂਕ ਯੂ ਲਿਸਨਰਸ ਦਾ ਵੀ, ਐਂਡ ਆਪਣੇ ਪੱਗ ਆਰਗੇਨਾਈਜੇਸ਼ਨ ਦਾ ਜਿਹੜਾ ਐਜੂਕੇਸ਼ਨਲ ਟੂਲਸ ਗਰੋਵਰਸ ਨੂੰ ਦੇ ਰਹੇ ਆ। ਸੋ ਵੈਰੀ ਇੰਪੋਰਟੈਂਟ ਚੀਜ਼ ਆ। ਸੋ ਥੈਂਕ ਯੂ ਸੋ ਮਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੋ ਸਰੋਤਿਓ ਅੱਜ ਦੀ ਗੱਲਬਾਤ ਜਿਹੜੀ ਉਹ ਆਪਣੀ ਇੱਥੇ ਸਮਾਪਤ ਆ। ਅਗਲੇ ਵੀਕ ਫਾਰਮਿੰਗ ਦੇ ਹੋਰ ਕਿਸੇ ਖੇਤਰ ਦੇ ਨਾਲ ਸੰਬੰਧਿਤ ਜਿਹੜੀ ਗੱਲਬਾਤ ਆ ਉਹ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਇਜਾਜ਼ਤ, ਮੇਰੇ ਵੱਲੋਂ ਵੀ ਸਭ ਨੂੰ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ। ਜਿਹਦੇ ਵਾਸਤੇ ਰਹੋ, ਹਾਸੇ ਖੇਲਦੇ ਰਹੋ, ਦੇਖਦੇ ਰਹੋ, ਸੁਣਦੇ ਰਹੋ ਪੰਜਾਬੀ ਰੇਡੀਓ USA।